लोटस टीवी देख रहे सारे दर्शकों नमा बुद्धा जय भीम। प्यारे दर्शकों, लोटस टीवी जो घर घर जा रहा है बुद्धिस्ट इंटरनेशनल मीडिया वालों चलाया जा रहा है, जिहड़ा कि डॉक्टर अंबेडकर मेमोरियल कमेटी का मीडिया विंग है, स्काई चैनल 799 ते डीएम ग्लोबल के माध्यम तो प्रसारित की जा रहा लोटस टीवी ते। आप सारे का अज की प्यार भरी शाम दे विच आपका स्वागत है। अज का एक खास प्रोग्राम असी इंट्रोड्यूस करांगे तुहाडे नाल, साडे विच शामिल होने लई एक खास इंग्लैंड का बहुत ही मशहूर सिंगर ग्रुप शामिल होया है, उन्हां नाल भी तुहानू आपां रूबरू करावांगे। सो अज का जो प्रोग्राम है मेरे नाल साथी साडे साथ दे रहे हैगे आ। प्यारे दर्शको, अज 29th मार्च है, 29th मार्च दो दिन रह गए अप्रैल, 1st अप्रैल नू सैचरडे तो अप्रैल का महीना शुरू हो रहा है। अप्रैल का महीना साढ़े अप्रैल मंथ नो डाउट बाबा साहब का जन्मदिन 14 अप्रैल नू आ रहा है, पर अप्रैल का महीना पहली तरीक तो ही इन्ना साढ़े लिए खुशियां भरया, इन्ना चा भरया हों कि उस दियाँ तैयारियां सारा बहुजन समाज जोड़ा है आ इंडिया भी और सारे दुनिया के बड़े हर्षोल्लास न मना रहा हों। फॉर एग्जाम्पल क्रिसमस हैगी 25 दिसंबर आती है, पर उस दियाँ तैयारियां जी कई महीने कई वीक्स पहला शुरू हो जाने, क्रिसमस आ रही है, क्रिसमस से आ करना, क्रिसमस से उत्थे जाना, क्रिसमस यही हाल जड़ा जो हैगा एंथ्यूजिजम जड़ा हैगा चा जड़ा हर्षो उल्लास हैगा वो 14 अप्रैल की खुशी में सारे अप्रैल महीने की असी बड़ी बेसबरी नाल इंतजार करते हैं। दो दिन वो रह गए अप्रैल महीने के, वो अज का जोड़ा सा मार्च महीने का लास्ट एपीसोड हैगा। फिर 1 अप्रैल तो लैके अपने एंड ऑफ अप्रैल तक बाबा साहब के जन्मदिन ते बड़े फंक्शन होने हैं, बड़े त्यौहार मनाने हैं, इंडिया तो लैके यूएन तक न्यूयॉर्क तक जोड़े वो फंक्शन मनाए जाने है। इंग्लैंड के भी डॉक्टर अंबेडकर मेमोरियल कमेटी 16 अप्रैल मेन फंक्शन मना रही है, हर वीक कित ना कि बाबा साहब का सारी अप्रैल प्रोग्राम चलना है। तो उस खुशियां उस महीने चावान नाल उड़ीक करते हुए दो दिन की सानू होर इंतजार है इस बाबा साहब के, क्योंकि साडा लोटस टीवी बाबा साहब के मिशन बुद्ध धम्म संघ के मिशन समर्पित है। इस करके जो असी 1 तरीक का एक लोटस टीवी की जो 1st एनीवर्सरी जी 20 मार्च में पूरी हुई है, कंप्लीट किया 1 साल लोटस टीवी ने, बड़िया मुश्किलों के बड़ा स्ट्रगल करके तुहाडे सहयोग नाल असी कामयाब होए, 1 साल चलदे नू हो गया 20 मार्च नू, उहदा जिहड़ा 1st एनीवर्सरी हैगी उहदा फंक्शन असी 1 अप्रैल नू रखिया। इस करके रखिया कि सारा महीना बाबा साहब के नाँ ते अप्रैल का महीना असी उहनू कॉन्ट्रीब्यूट करांगे, डोनेट करांगे, समर्पित करांगे, सारियां साडियां हर एक्टिविटी साडा हर साह बाबा साहब के प्रति समर्पित है, सारा सारा उदा जिंदगी का साडा सारा साह बाबा साहब अर्पित है। पर अप्रे अप्रैल महीने के खास प्रोग्राम असी रखांगे। तो उस जिहड़ा 1 अप्रैल नू लोटस टीवी की 1st एनीवर्सरी दे विच संबंध में जो चैरिटी शो रखिया उहदी होर जानकारी देने वास्ते असी इत्थे भी लास्ट वीक स्टूडियो च भी अपना एनीवर्सरी मनाई सी, केक भी कटिया सीगा। तां थोड़ी होर इनफॉर्मेशन अपग्रेड करने वास्ते मेरे नाल अज साथी शामिल होए आ, तरसेम कौल जी जो कमेटी के कैशियर हैगे आ। कौल साहब, आपका लोटस टीवी का बहुत बहुत स्वागत है। अज के साडे दर्शकों नूं तुसीं जो अपना 1 तरीक का प्रोग्राम आपां चाकआउट कीता उहदे बारे इनफॉर्मेशन डिटेल्स तुहानूं रिक्वेस्ट करदे दिओ। पर पहली गल मैं एक पूछना चाहुंदा वी जिद्दां वे 20 पाउंड दी टिकट है, हाँ जी 20 पाउंड टिकट, बच्चों लई असीं की स्पैशल कंसैशन दित्ती हैगी? थैंक यू गुरजी साहब। सब तो पहला मैं यूके और यूरोप के सारे दर्शकों नूं मेरे वल्लों नमो बुद्धा जय भीम जय भारत। हाँ, तो ये जो अपना 1 अप्रैल का जो आप प्रोग्राम करने जा रहे हैं खुशियां भरिया, ये जो बच्चों आप कंसैशन दी गई है, पहले 10 साल तक तो बच्चे फ्री है जी। अच्छा, कोई टिकट नहीं? हाँ नहीं, टिकट हैगा, आप टिकट हैगा, लेकिन चार्जेस नहीं गा। अच्छा, क्योंकि जो जो बच्चे अक्सर सीटा पर रखनी है, वो प्लेट भी रखनी है, हर चीज़ अपन हाल वाले दसना पैना भी साड़ी एक सीट हैगी, इन्ने बच्चे है, ये सर आप टिकट जी इशू करनी पैनी है। सो इस 10 तो ला के 14 साल के बच्चे आ, आप सिर्फ अद्धा 10 पाउंड आप 10 पाउंड रखे, हाँ जी, ताकि बच्चे दूसरे भी अपने शामिल होके शामिल हो खुशियां मना। बिल्कुल, ये मतलब प्यारे दर्शकों भी जे एक परिवार के 4 मैंबर है तो 2 बच्चे है
ਟਿਕਟ ਸੁਣਨ ਨੂੰ 6 ਹੀ ਲੈਣੀਆਂ ਪੈਣੀਆਂ ਹਾਂਜੀ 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 ਟਿਕਟ 6 ਹੀ ਲੈਣੀਆਂ ਪੈਣੀਆਂ ਪਰ 6 ਹੀ ਲੈਣੀਆਂ ਪੈਣੀਆਂ ਪਰ ਪੈਸੇ ਉਹਨਾਂ ਨੇ 4 4 ਦੇ ਦੇਣੇ 4 ਦੇ ਦੇਣੇ ਹਾਂਜੀ ਹਾਂਜੀ ਇਹ ਖਿਆਲ ਪਰ ਬੱਚਿਆਂ ਨੂੰ ਕਹਿਣਾ ਜ਼ਰੂਰੀ ਆ ਕਨਫਿਊਜ਼ਨ ਨਾ ਕੋਈ ਹੋਵੇ ਟਿਕਟਾਂ ਤੁਸੀਂ 6 ਲੈਣੀਆਂ ਤੇ 4 ਦੀ ਪੇਮੈਂਟ ਕਰਨੀ ਹੈਗੀ ਆ ਦੋ ਜਿਹੜੇ ਬੱਚੇ ਅੰਡਰ 10 ਜਿਹੜੇ ਹੈਗੇ ਉਹ ਫ੍ਰੀ ਹੈਗੇ ਆ ਇਸ ਕੋਈ ਇਹ ਨਾ ਹੋਵੇ ਬੈਦੀ ਸਾਹਿਬ ਆਪਾਂ ਜਿਹੜੇ 400 ਟਿਕਟ ਤਾਂ ਵੇਚ ਦਿੱਤਾ ਤੇ ਜਿਹੜੇ ਬੱਚੇ ਆ ਉਹਨਾਂ ਲਈ ਕੋਈ ਸੀਟ ਹੀ ਨਾ ਹੋਵੇ ਬੈਠਣ ਲਈ ਉਹਨਾਂ ਲਈ ਸੀਟ ਪਹਿਲਾਂ ਤੋਂ ਇਸ ਕਰਕੇ ਉਹਨਾਂ ਦੀ ਸੀਟ ਪਹਿਲਾਂ ਬੱਚਿਆਂ ਦਾ ਖਿਆਲ ਪਹਿਲਾਂ ਰੱਖਣਾ ਪੈਂਦਾ ਰਿਕੁਐਸਟ ਹੈਗੀ ਆ ਉਹਨਾਂ ਦੀ ਟਿਕਟ ਤੁਸੀਂ ਲੈਣੀ ਹੈ ਪਰ ਉਹਦੀ ਕੋਈ ਫੀਸ ਨਹੀਂ ਹੈਗੀ ਜਿਹੜੇ ਬੱਚੇ 10 ਤੋਂ 14 ਸਾਲ ਤੱਕ ਹੈਗੇ ਆ ਉਹਨਾਂ ਦੀ ਜਿਹੜੀ ਫੀਸ 10 ਪਾਉਂਡ ਹੈਗੀ ਆ ਹਾਫ ਪ੍ਰਾਈਸ ਉਹਨਾਂ ਦਾ ਕੀਤਾ ਕਿਉਂਕਿ ਅਸੀਂ ਚਾਹੁੰਦੇ ਹਾਂ ਵਿਦ ਫੈਮਿਲੀ ਸਾਰੇ ਸਾਡੇ ਸਾਥੀ ਜੋ ਸਾਡੇ ਸਪੋਰਟਰ ਹੈਗੇ ਮੈਂਬਰ ਉਹ ਆਉਣ ਸੇ ਜੋ ਤੁਸੀਂ ਆਪਣੇ ਇਹਦੇ ਵੈਨਿਊ ਬਾਰੇ ਔਰ ਟਾਈਮਿੰਗ ਬਾਰੇ ਸਾਡੇ ਦਰਸ਼ਕਾਂ ਨੂੰ ਥੋੜ੍ਹਾ ਇੱਕ ਵਾਰੀ ਫਿਰ ਰਿਮਾਈਂਡ ਕਰਾ ਦਿਓ ਹਾਂ ਟਾਈਮਿੰਗ ਆਪਾਂ 7 ਵਜੇ ਜਿਹੜਾ ਹੀ ਆਪਾਂ ਡੋਰ ਓਪਨਸ ਹੈਗੀ ਆ 7 ਵਜੇ ਹਾਂਜੀ ਸੈਚਰਡੇ ਅਤੇ 7 ਤੋਂ 12 ਹਾਂਜੀ ਆਪਣਾ ਪ੍ਰੋਗਰਾਮ ਚੱਲੇਗਾ ਲੇਟ ਤੱਕ 12 ਤੱਕ ਚੱਲੇਗਾ ਤੋ ਸਾਰਿਆਂ ਭੈਣਾਂ ਭਰਾਵਾਂ ਨੂੰ ਬੇਨਤੀ ਹੈ ਕਿ ਟਾਈਮ ਸਿਰ ਜ਼ਰੂਰ ਪਹੁੰਚ ਜਾਣਾ ਇੱਕ ਚੀਜ਼ ਦਾ ਜ਼ਰੂਰ ਖਿਆਲ ਰੱਖਣਾ ਕਿ ਫਸਟ ਕਮ ਫਸਟ ਸਰਵ ਵਾਲੀ ਉੱਥੇ ਗੱਲ ਹੈਗੀ ਜੋ ਟੇਬਲ ਅਲਾਟ ਕਰਨੇ ਹਾਂ ਜੋ ਟੇਬਲ ਅਲਾਟ ਕਰਨੇ ਆ ਉਹ ਫਸਟ ਕਮ ਫਸਟ ਸਰਵ ਇਹ ਨਾ ਹੋਵੇ ਮੈਂ ਉੱਥੇ ਬੈਠਣਾ ਫਿਰ ਕਨਫਿਊਜ਼ਿੰਗ ਜਿਹਦੇ ਨਾਲ ਪੈਦਾ ਹੋ ਜਾਵੇ ਸੋ ਇਸ ਕਰਕੇ ਤੁਸੀਂ ਟਾਈਮ ਸਿਰ ਆਉਣ ਦੀ ਜ਼ਰੂਰ ਕੋਸ਼ਿਸ਼ ਕਰਨੀ ਤੋ 7 ਵਜੇ ਅਸੀਂ ਤੁਹਾਡਾ ਜ਼ਰੂਰ ਇੰਤਜ਼ਾਰ ਕਰਾਂਗੇ ਸਾਰਿਆਂ ਦਾ ਬਹੁਤ ਅੱਛਾ ਥੈਂਕ ਯੂ ਕੌਲ ਸਾਹਿਬ ਜਿਸ ਤਰ੍ਹਾਂ ਇੱਕ ਫੈਮਿਲੀ ਨੇ ਇੱਕ 10 ਟਿਕਟ ਲਏ ਹੈਗੇ ਆ ਉਹਨਾਂ ਨੂੰ ਇੱਕ ਟੇਬਲ ਅਲੋਟ ਕਰ ਦਿੱਤਾ ਜਾਊਗਾ ਉੱਥੇ ਆਪਣਾ ਉਹਨਾਂ ਦਾ ਟੇਬਲ ਰਿਜ਼ਰਵ ਹੋਏਗਾ ਜਿਹੜੇ ਕਿਸੇ 2 ਮੈਂਬਰ ਆ 4 ਮੈਂਬਰ ਆ ਉਹਨਾਂ ਨੂੰ ਅਸੀਂ ਉੱਥੇ ਆਪਣਾ ਸੀਟਾਂ ਦੇਵਾਂਗੇ ਸਾਰਾ ਅਰੇਂਜ ਕਰਾਂਗੇ ਇੱਕ ਇਹਦੇ ਵਿੱਚ ਹੋਰ ਅਸੀਂ ਕਲੀਅਰ ਕਰਨਾ ਚਾਹੁੰਦੇ ਹੈਗੇ ਹਾਂ ਵੀ ਜਦੋਂ ਟਿਕਟ ਜਿਹੜੀ ਐਂਟਰੀ ਹੈਗੀ ਆ ਉਹ ਸਟ੍ਰਿਕਟਲੀ ਬਾਈ ਟਿਕਟਸ ਹੈਗੀ ਆ ਟਿਕਟ ਤੋਂ ਬਿਨਾਂ ਕਿਸੇ ਦੀ ਐਂਟਰੀ ਕਿਉਂਕਿ ਉੱਥੇ ਉਹਨਾਂ ਦੇ ਹਾਲ ਵਾਲਿਆਂ ਦੇ ਸਿਕਿਉਰਿਟੀ ਵਾਲੇ ਹੋਣੇ ਆ ਔਰ ਟਿਕਟ ਦਿਖਾ ਕੇ ਐਂਟਰੀ ਹੋਣੀ ਆ ਉਸ ਦੇ ਨਾਲ ਇੱਕ ਸਟੈਂਪ ਅਸੀਂ ਕਰਾਂਗੇ ਜਿਹੜੀ ਟਿਕਟ ਸਟੈਂਪ ਕਰਾਂਗੇ ਉਹਦੇ ਨਾਲ ਵੀ ਹੈਗਾ ਬੰਦਾ ਤੁਸੀਂ ਸਮੋਕਿੰਗ ਲਈ ਬਾਹਰ ਜਾ ਸਕਦੇ ਹਾਂ ਵਾਸ਼ਰੂਮ ਬਾਹਰ ਜਾ ਸਕਦੇ ਹਾਂ ਉਹ ਫਿਰ ਤੁਹਾਨੂੰ ਕੋਈ ਟਿਕਟ ਬਾਰ ਬਾਰ ਦਿਖਾਉਣ ਦੀ ਲੋੜ ਨਹੀਂ ਹੈਗੀ ਇਹ ਹਾਲ ਵਾਲਿਆਂ ਦੀ ਸਿਕਿਉਰਿਟੀ ਉੱਤੇ ਹੋਣੀ ਹੈ ਉਹਨਾਂ ਦਾ ਸਿਸਟਮ ਹੈ ਉਹਨਾਂ ਨਾਲ ਹੋਣਾ ਜੋ ਕੋਈ ਬੰਦਾ ਬਾਹਰ ਜਾਂਦਾ ਤਾਂ ਜਿਹੜੇ ਸਟੰਪ ਲੱਗੀ ਆ ਉਹ ਹੀ ਮੁੜ ਕੇ ਅੰਦਰ ਆ ਸਕਦਾ ਨਹੀਂ ਤਾਂ ਆ ਨਹੀਂ ਸਕਦਾ ਤਾਂ ਸਟੈਂਪ ਉਹਦੇ ਹੀ ਲੱਗਣੀ ਆ ਜਿਹਨੇ ਟਿਕਟ ਬਾਈ ਕੀਤੀ ਹੋਵੇ ਇਸ ਗੱਲ ਦਾ ਖਿਆਲ ਰੱਖਿਓ ਤੇ ਇਹਦੇ ਵਿੱਚ ਆਪਣਾ ਫੂਡ ਕੌਣ ਪ੍ਰੋਵਾਈਡ ਕਰ ਰਿਹਾ ਹੈ ਫੂਡ ਆਪਣੇ ਨਾਈਟ ਐਂਡ ਜੋ ਆਪਣਾ ਹੈ ਹਰਮ ਜਸਰ ਸਾਹਿਬ ਹਾਂਜੀ ਬਰਮਿੰਗਮ ਤੋਂ ਤੇ ਬਿਰਦੀ ਸਾਹਿਬ ਹੋਣੀ ਮੱਖਣ ਸਿੰਘ ਬਿਰਦੀ ਸਾਹਿਬ ਹੋਣੀ ਉਹਨਾਂ ਨੇ ਫੂਡ ਆਪਣਾ ਨੂੰ ਤਿਆਰ ਕਰਕੇ ਆ ਰਹੇ ਆ ਖਾਸ ਤੌਰ 'ਤੇ ਉਹਨਾਂ ਦਾ ਹੀ ਆਪਾਂ ਹਮੇਸ਼ਾ ਜਦੋਂ ਬਹੁਤ ਸਾਰਾ ਜਨਮਦਿਨ ਮਿਲਦਾ ਉਸ ਵੇਲੇ ਵੀ ਉਹੀ ਪ੍ਰੋਵਾਈਡ ਕਰਦੇ ਆ ਆਪਣੇ ਵਿਆਹ ਸ਼ਾਦੀਆਂ ਮੋਸਟਲੀ ਹੁੰਦੇ ਉਦੋਂ ਵੀ ਉਹੀ ਪ੍ਰੋਵਾਈਡ ਕਰਦੇ ਆ ਤਾਂ ਸਾਨੂੰ ਮੈਂਬਰਾਂ ਨੇ ਇਹੋ ਹੀ ਕਿਹਾ ਕਿ ਤੁਸੀਂ ਹੁਣ ਨਾਈਟ ਐਂਡ ਵਾਲਿਆਂ ਦਾ ਹੀ ਫੂਡ ਹੈ ਆਪਾਂ ਚਾਹੀਦਾ ਸਾਨੂੰ ਹਾਂਜੀ ਬਾਕੀ ਹਾਲ ਤੁਸੀਂ ਜਿੱਥੇ ਮਰਜ਼ੀ ਲੈ ਜਾਓ ਸਾਨੂੰ ਬਿਲਕੁਲ ਉਹਨਾਂ ਫੂਡ ਹੀ ਇੰਨਾ ਟੇਸਟੀ ਹੁੰਦਾ ਚਾਹੀਦਾ ਨਾ ਡਿਲੀਸ਼ੀਅਸ ਹੁੰਦਾ ਆ ਕਿ ਬਹੁਤ ਉਹ ਲੋਕ ਐਪਰੀਸ਼ੀਏਟ ਕਰਦੇ ਆ ਨਾਈਟ ਐਂਡ ਵਾਲਿਆਂ ਦਾ ਬੜੇ ਅਸੀਂ ਧੰਨਵਾਦੀ ਹੈਗੇ ਆ ਕੌਲ ਸਾਹਿਬ ਦੂਸਰਾ ਹੈਗਾ ਆਪਣੇ ਉਹਦੇ ਸਿੰਗਰ ਗਾਉਣ ਵਜਾਉਣ ਦਾ ਪ੍ਰੋਗਰਾਮ ਹੈਗਾ ਕਿਹੜੇ ਕਿਹੜੇ ਸਿੰਗਰ ਉਹਦੇ ਵਿੱਚ ਹਾਂਜੀ ਉਹਦੇ ਵਿੱਚ ਕਾਫੀ ਆਪਣੇ ਸਿੰਗਰਸ ਆ ਰਹੇ ਹਨ ਪਹਿਲਾਂ ਆਪਣੇ ਲਾਡੀ ਜੀ ਆ ਰਹੇ ਹਨ ਸੁਰਿੰਦਰ ਲਾਡੀ ਜੀ ਸੁਰਿੰਦਰ ਲਾਡੀ ਜੀ ਬੜੇ ਅੱਛੇ ਇੰਗਲੈਂਡ ਦੇ ਮਸ਼ਹੂਰ ਸਿੰਗਰ ਹਨ ਕਈ ਉਹਨਾਂ ਨੇ ਰੈਕੋਰਡ ਵਗੈਰਾ ਵੀ ਕਰਾਏ ਹਨ ਇਹਦੇ ਨਾਲ ਹੀ ਨਾਲ ਆਪਾਂ ਇੱਕ ਨਵੀਂ ਚੀਜ਼ ਪੇਸ਼ ਕਰ ਰਹੇ ਹਾਂ ਆਮ ਤੌਰ 'ਤੇ ਕੁਆਲ ਤਾਂ ਨਹੀਂ ਹੁੰਦੇ ਲੇਕਿਨ ਆਪਾਂ ਇਹਦੇ ਵਿੱਚ ਕੁਆਲੀਆਂ ਵਾਲੇ ਆਪਾਂ ਸੋਨੀ ਅਟਵਾਲ ਜੀ ਲਿਆ ਰਹੇ ਹਾਂ ਕੁਆਲ ਗਰੁੱਪ ਵੀ ਆ ਰਿਹਾ ਹੈਗਾ ਤੋ ਇੱਕ ਨਵੇਂ ਤਰੇ ਤੱਕ ਸਟਾਈਲ ਜਿਹੜਾ ਮੈਂ ਥੋੜ੍ਹਾ ਚੇਂਜ ਉਹ ਜਿਹੜੇ ਕਵਾਲ ਹੈਗੇ ਉਹ ਬਾਬਾ ਸਾਹਿਬ ਦੀ ਕਵਾਲੀ ਗਾਉਣਗੇ ਹਾਂਜੀ ਬਾਬਾ ਸਾਹਿਬ ਦੀ ਕਵਾਲੀ ਗਾਉਣਗੇ ਉਹਨਾਂ ਨੂੰ ਉਹਨਾਂ ਨੂੰ ਇਹਦੀ ਕਰਾਂਗੇ ਕੋਈ ਮਨੋਰੰਜਨ ਲਈ ਵੀ ਕਰਨਗੇ ਹਾਂ ਕਵਾਲੀ ਚ ਕਰਨਗੇ ਕਵਾਲੀ ਚ ਕਰਨਗੇ ਬੜੀ ਤੋਂ ਇੱਕ ਨਵਾਂ ਸਟਾਈਲ ਦਾ ਅੱਛੀ ਚੀਜ਼ ਪੇਸ਼ ਹੋਏਗਾ ਹਾਂਜੀ ਇੰਗਲੈਂਡ ਦੇ ਵਿੱਚ ਨਵੀਂ ਚੀਜ਼ ਇੱਕ ਨਵੀਂ ਚੀਜ਼ ਆਪਾਂ ਪੇਸ਼ ਕਰ ਰਹੇ ਹਾਂ ਇੰਡੀਆ ਤੋਂ ਵੀ ਕੋਈ ਹੋਰ ਸਿੰਗਰ ਆ ਰਹੇ ਇੰਡੀਆ ਤੋਂ ਆਪਾਂ ਮੈਮੀ ਸਾਹਿਬ ਹੁਣਾਂ ਨੂੰ ਸੁਨੇਹਾ ਭੇਜਿਆ ਆਪਾਂ ਪੇਪਰ ਵੀ ਭੇਜੇ ਹੋਏ ਜੀਵਨ ਮੈਮੀ ਹਾਂਜੀ ਜੀਵਨ ਮੈਮੀ ਜੀ ਲਈ ਲੇਕਿਨ ਅਗਰ ਜੇ ਉਹਨਾਂ ਦਾ ਵੀਜ਼ਾ ਲੱਗ ਗਿਆ ਉਹ ਤਾਂ ਜ਼ਰੂਰ ਪਹੁੰਚਣਗੇ ਕੋਸ਼ਿਸ਼ ਸਾਡੀ ਪੂਰੀ ਆ ਲੇਕਿਨ ਅੱਗੇ ਵੀਜ਼ੇ 'ਤੇ ਡਿਪੈਂਡ ਆ ਉੱਥੇ ਵੀਜ਼ੇ ਦੇ ਕੀ ਹੁੰਦਾ ਕੀ ਨਹੀਂ ਹੁੰਦਾ ਹਾਂਜੀ ਸੋ ਇਹ ਥੋੜ੍ਹਾ ਜਿਹਾ ਆਪਾਂ ਨੂੰ ਦੇਖਣਾ ਪੈਣਾ ਹਾਂਜੀ ਪਰ ਸਾਡੀ ਕੋਸ਼ਿਸ਼ ਪੂਰੀ ਆ ਕਿ ਜੀਵਨ ਮੈਮੀ ਜੀ ਵੀ ਉੱਥੇ ਹਾਂਜੀ ਹਾਂਜੀ ਆਪਾਂ ਦੇਖੋ ਜੀ ਜੋ ਆਪਾਂ
ਉਹਦੇ ਉੱਤੇ ਆਪਾਂ ਕੋਕ ਹੋਏਗਾ, ਆਪਣਾ ਜੂਸ ਹੋਏਗਾ, ਪਾਣੀ ਹੋਏਗਾ, ਕ੍ਰਿਸਪ ਵਗੈਰਾ, ਇਹ ਤਾਂ ਆਪਾਂ ਸਾਰੇ ਕਰਨੇ। ਹਾਂਜੀ, ਉਹ ਫਿਰ ਸਟਾਰਟਰ ਹੋਏਗਾ, ਉਹ ਪਹਿਲਾਂ ਸਟਾਰਟਰ ਦੇਣਗੇ, ਉਸ ਤੋਂ ਬਾਅਦ ਫਿਰ ਹੌਲੀ ਹੌਲੀ ਆਪਣਾ ਮੇਨ ਕੋਰਸ ਹੋਊਗਾ। ਤਾਂ ਇਸ ਲਿਹਾਜ਼ ਨਾਲ ਤਾਂ ਪੂਰੀ ਸੇਵਾ ਹੋ ਗਈ ਉਹਨਾਂ ਦੇ, ਆਪਣੇ ਵੇਟਰਸ ਉਹਨਾਂ ਦੇ ਆਪਣੇ ਟੇਬਲ ਸਰਵਿਸ ਹੋਏਗੀ, ਹਾਂਜੀ ਡਿਨਰ ਦੀ ਟੇਬਲ ਸਰਵਿਸ ਹੋਗੀ। ਲੇਕਿਨ ਇੱਕ ਗੱਲ ਆ, ਬੇਨਤੀ ਆ ਕਿ ਜੋ ਡਰਿੰਕ ਦੀ ਆ ਉਹ ਤੁਹਾਡੀ ਆਪਣੀ ਸਰਵਿਸ ਹੋਗੀ, ਸੈਲਫ ਸਰਵਿਸ ਹੋਗੀ, ਉਹ ਸੈਲਫ ਸਰਵਿਸ ਹੋਗੀ। ਤਾਂ ਇਸ ਵਾਰ ਸਾਨੂੰ ਤਾਂ ਹੈਗਾ ਆਪਣਾ ਰੋਇਲ ਜਿਹੜਾ ਹਾਲ ਹੈ ਵੈਨਿਊ, ਉਹਦਾ ਕੀ ਨਾਮ ਜਿੱਦਾਂ ਕਰ, ਹਾਂਜੀ ਰੋਇਲ, ਹਾਂਜੀ ਰੋਇਲ ਬੈਂਕਟ ਇੰਸਟੀਟਿਊਟ ਦੇ ਵਿੱਚ, ਹਾਂਜੀ ਸਵੀਟ ਹੈਗਾ ਜੀ ਤੇਵਰ ਵਿੱਚ। ਤੁਸੀਂ ਬਹੁਤ ਅੱਛਾ ਨਵਾਂ ਹਾਲ ਹੈ, ਔਰ ਆਪਣਾ ਹਾਲ ਵੀ ਆਪਾਂ ਨੂੰ ਜੋ ਮੇਨ ਹਾਲ ਆ ਵੱਡਾ ਹੈ ਉਹ ਮਿਲਿਆ ਹੈ, ਬੜੇ ਖੁੱਲ੍ਹਾ ਡੁੱਲਾ ਮਾਹੌਲ ਹੈ। ਸੋ ਬਹੁਤ ਥੈਂਕ ਯੂ ਤੁਹਾਡਾ, ਬਹੁਤ ਕੌਲ ਸਾਹਿਬ ਤੁਸੀਂ ਡਿਟੇਲ ਦਿੱਤੀ ਆ। ਪਿਆਰੇ ਦਰਸ਼ਕੋ, ਸਾਡੇ ਦੂਸਰੇ ਗੈਸਟ ਨੂੰ ਇੰਟਰੋਡਿਊਸ ਕਰਾਉਣ ਤੋਂ ਪਹਿਲਾਂ ਮੈਂ ਇੱਕ ਤੁਹਾਨੂੰ ਦੱਸਣਾ ਚਾਹੂੰਗਾ, ਇਹ ਜਿਹੜਾ ਪਹਿਲੀ ਤਰੀਕ ਦਾ ਪ੍ਰੋਗਰਾਮ ਹੈ ਇਹਨੂੰ ਸਪੋਂਸਰ ਜਿਨ੍ਹਾਂ ਨੇ ਕੀਤਾ ਉਹਦੇ ਵਿੱਚ ਨਾਂ ਸ਼ਾਮਿਲ ਹੈਗੇ ਪੰਜਾਬ ਟੈਲੀਗ੍ਰਾਫ, ਜੋ ਸਾਡੇ ਚਾਲ ਸਾਹਿਬ ਸੈਕਟਰੀ ਹੈਗੇ ਉਹਨਾਂ ਦਾ ਪੇਪਰ ਵੱਲੋਂ, ਜੀ ਸੀ ਬਿਲਡਰ ਸਾਡੇ ਪ੍ਰਧਾਨ ਜੀ ਵੱਲੋਂ, ਔਰ ਟੈਲਫੋਲ ਤੋਂ ਮੁਕੇਸ਼ ਮੈਮੀ, ਸੁਨੀਤਾ ਮੈਮੀ ਉਹਨਾਂ ਦੇ ਗਰੁੱਪ ਵੱਲੋਂ ਸਪੋਂਸਰ ਕੀਤਾ ਹੈ। ਸਾਡੇ ਸਾਥੀ ਦੀਸ਼ ਜੱਸਲ, ਜੱਸਲ ਸਟੂਡੀਓ ਵੱਲੋਂ ਸਪੋਂਸਰ ਕੀਤਾ ਹੈ। ਸਮਾਜ ਵੀਕਲੀ ਪੇਪਰ ਵੱਲੋਂ ਸਪੋਂਸਰ ਕੀਤਾ ਹੈ। ਹਾਰਡ ਐਜ, ਜੋ ਸਾਡੇ ਪ੍ਰਧਾਨ ਵਾਈਸ ਪ੍ਰਧਾਨ ਜੀ ਦੀ ਕੰਪਨੀ ਹੈ ਹਾਰਡ ਐਜ ਸ਼ੂਜ਼, ਉਹਨਾਂ ਵੱਲੋਂ, ਏਸ ਸਾਊਂਡ ਵੱਲੋਂ, BSP ਸਪੋਰਟਰ UK ਵੱਲੋਂ, ਔਰ ਨਾਈਟ ਇਨ ਜਿਹੜੇ ਫੂਡ ਪ੍ਰੋਵਾਈਡ ਕਰਦੇ ਇਹਨਾਂ ਵੱਲੋਂ ਉਹ ਸਪੋਂਸਰ। ਬੈਠੀ ਸਾਹਿਬ, ਇੱਕ ਚੀਜ਼ ਤਾਂ ਮੈਂ ਭੁੱਲ ਹੀ ਗਿਆ, ਹਾਂਜੀ ਜਿਹੜੇ ਘਰ ਦੇ ਬੰਦੇ ਹੁੰਦੇ ਆ ਨਾ ਉਹਨਾਂ ਨੂੰ ਅਕਸਰ ਆਪਾਂ ਭੁੱਲ ਹੀ ਜਾਈਦਾ। ਨਹੀਂ ਭੁੱਲਦੇ ਆਪਾਂ ਕਿਸੇ ਨੂੰ, ਨਹੀਂ ਆਪਾਂ ਚਮਕੀਲੇ ਜੀ ਨੂੰ ਭੁੱਲੇ ਆ, ਮੈਂ ਭੁੱਲ ਗਿਆ ਜੀ, ਨਾ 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 ਜੀ ਨੂੰ ਚਮਕੀਲੇ ਜੀ ਨੂੰ ਮੈਂ ਸਪੈਸ਼ਲੀ ਇੰਟਰੋਡਿਊਸ ਕਰਾਉਣਾ। ਪਿਆਰੇ ਦਰਸ਼ਕੋ, ਅਸੀਂ ਆਪਣੇ ਗਰੁੱਪ ਦਾ ਤਾਂ ਮੈਂਸ਼ਨ ਨਹੀਂ ਕੀਤਾ ਕਿਉਂਕਿ ਅਸੀਂ ਉਹਨਾਂ ਦਾ ਕਦਾ ਨਾਂ ਹੀ ਨਹੀਂ ਲੈਣਾ, ਉਹਨਾਂ ਨੂੰ ਤੁਹਾਨੂੰ ਪੇਸ਼ ਕਰਨਾ ਹੈਗਾ। ਇਹੀ ਅਸੀਂ ਸਸਪੈਂਸ ਰੱਖਿਆ ਸੀ ਤੁਹਾਡੇ ਕੋਲ ਵੀ ਉਹਨਾਂ ਦਾ ਨਾਂ ਕਿਉਂ ਨਹੀਂ ਲਿਆ, ਸਾਡੇ ਲੋਕਲ ਜਿਹੜੇ ਆਰਟਿਸਟ ਹੈਗੇ ਆ। ਦੇਖੋ ਜਿਸ ਤਰ੍ਹਾਂ ਮੈਂ ਪਹਿਲਾਂ ਦੱਸਿਆ ਵੀ 14 April ਦੀ ਆਪਾਂ ਤਿਆਰੀ ਕਰ ਰਹੇ ਹਾਂ, ਪਿਛਲੇ 2 ਮਹੀਨੇ ਤੋਂ ਕਰ ਰਹੇ ਹੈਗੇ ਹਾਂ। ਇਹ ਜਿੱਦਾਂ ਘਰ ਦੇ ਵਿੱਚ ਵਿਆਹ ਨਹੀਂ ਹੁੰਦਾ, ਵਿਆਹ ਤੋਂ ਪਹਿਲਾਂ ਕਿੰਨੀ ਰੌਣਕ ਹੁੰਦੀ ਹੈ, ਖੁਸ਼ੀਆਂ ਆਉਂਦੀਆਂ। ਅੱਜ ਸਾਡਾ ਸਟੂਡੀਓ ਦੇ ਵਿੱਚ ਹੀ ਲੋਟਸ TV 'ਚ ਵੀ ਇਹ ਸਭ ਹੋ ਗਿਆ, ਸਾਡਾ ਸ਼ੁਰੂਆਤ ਹੋਇਆ ਹੈ ਕਾਫੀ ਦਿਨਾਂ ਤੋਂ ਹੋ ਰਿਹਾ। ਹਰ ਵੀਕ ਸਾਡੀ ਮੀਟਿੰਗ ਹੁੰਦੀ ਹੈਗੀ ਆ, ਕਿੱਦਾਂ ਅਪਗ੍ਰੇਡ ਕਰਨਾ, ਕਿੱਦਾਂ ਉਹਨੂੰ ਮੈਨੇਜ ਕਰਨਾ, ਕਿੱਦਾਂ ਵੀਜ਼ਾ ਵਗੈਰਾ ਦੇ ਪੇਪਰ ਭੇਜਣੇ ਆ। ਪਿਆਰੇ ਦਰਸ਼ਕੋ, ਪਹਿਲੀ ਤਰੀਕ ਦੇ ਪ੍ਰੋਗਰਾਮ ਇੱਕ ਖਾਸ ਗਰੁੱਪ UK ਦਾ ਬਹੁਤ ਹੀ ਇੰਪੋਰਟੈਂਟ, ਬੜਾ ਮਸ਼ਹੂਰ ਗਰੁੱਪ ਜਿਹੜਾ ਕਿ ਪ੍ਰੇਮ ਚਮਕੀਲਾ ਐਂਡ ਪਾਰਟੀ ਵੀ ਉੱਥੇ ਸ਼ਾਮਿਲ ਹੋ ਰਹੇ ਹੈਗੇ ਆ, ਔਰ ਉਹਨਾਂ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ। ਜਿੱਦਾਂ ਇੱਕ ਫਿਲਮ ਚੱਲਦੀ ਨਾ, ਫਿਲਮ ਬਣਾਉਂਦੇ ਹੈਗੇ ਆ, ਉਹਦਾ ਇੱਕ ਛੋਟਾ ਪਹਿਲਾਂ ਟ੍ਰੇਲਰ ਆਉਂਦਾ ਹੈਗਾ, ਤਾਂ ਅਸੀਂ ਚਮਕੀਲਾ ਸਾਹਿਬ ਨੂੰ, ਉਹਨਾਂ ਦੇ ਸਾਥੀਆਂ ਨੂੰ ਅੱਜ ਸਪੈਸ਼ਲੀ ਰਿਕੁਐਸਟ ਕੀਤੀ ਆ ਵੀ ਤੁਸੀਂ ਲੋਟਸ TV 'ਤੇ ਆ ਗਏ, ਕਿਉਂਕਿ ਬੜਾ ਅੱਛਾ ਮਾਹੌਲ ਹੈਗਾ ਆ। ਪਹਿਲੀ ਤਰੀਕ ਤੋਂ 2 ਦਿਨ ਰਹਿ ਕੇ ਆ ਵੀ ਸਾਡੇ ਦਰਸ਼ਕਾਂ ਨੂੰ, ਸਾਡੇ ਲੋਟਸ TV ਦੇ ਵਿਊਅਰਸ ਨੂੰ ਆਪ ਤੁਸੀਂ ਆ ਕੇ ਆਪਣੇ ਗੀਤ ਰਾਹੀਂ ਨਿਹਾਲ ਕਰੋ। ਪਿਆਰੇ ਸਾਥੀਓ, ਇੰਗਲੈਂਡ ਦਾ ਮਸ਼ਹੂਰ ਗਰੁੱਪ ਜਿਹੜਾ ਕਿ ਤੁਹਾਨੂੰ ਐਂਟਰਟੇਨ ਕਰੂਗਾ, ਤੁਹਾਡੀ ਸੇਵਾ ਕਰੂਗਾ 1 April ਨੂੰ ਵੀ, 16 April ਨੂੰ ਵੀ, ਉਹ ਅੱਜ TV ਸਟੂਡੀਓ, ਲੋਟਸ TV ਸਟੂਡੀਓ ਦੇ ਵਿੱਚ ਉਹਦਾ ਪ੍ਰੇਮ ਚਮਕੀਲਾ ਜੀ ਦਾ ਸਾਥ ਦੇ ਰਹਿ ਗਿਆ। ਸਾਡੇ ਸਾਥੀ ਜਗਦੀਸ਼ ਰਾਏ ਦਾਦਰਾ ਜੀ, ਸਾਡੇ ਸਾਥੀ ਸ਼ਾਮ ਲਾਲ ਜਿਹੜੇ ਢੋਲਕੀ ਦੇ ਸਾਥ ਦੇ ਰਹਿ ਗਏ ਆ, ਔਰ ਮਿਸਟਰ ਵਿਜੇ ਗੋਪਾਲ ਜੀ ਅਕੋਰਡੀਅਨ 'ਤੇ ਸਾਥ ਦੇ ਰਹਿ ਗਏ ਆ। ਮੈਂ ਬੇਨਤੀ ਕਰਦਾ ਪ੍ਰੇਮ ਚਮਕੀਲਾ ਐਂਡ ਪਾਰਟੀਜ਼ ਨੂੰ ਵੀ ਅੱਜ ਲੋਟਸ TV 'ਤੇ ਤੁਸੀਂ ਆਪਣੀ ਆਈਟਮ ਬਾਬਾ ਸਾਹਿਬ ਨੂੰ ਸਮਰਪਿਤ ਕਰੋ, ਪ੍ਰੇਮ ਚਮਕੀਲਾ ਐਂਡ ਪਾਰਟੀ। ਥੈਂਕ ਯੂ ਜਿੰਨੇ ਵੀ ਲੋਟਸ TV ਨੂੰ ਪਿਆਰ ਕਰਨ ਵਾਲੇ ਮੈਂਬਰਾਂ ਨੂੰ ਜੈਕੀ ਕਹਿੰਦਾ, ਬੜੇ ਪਿਆਰ ਸਤਿਕਾਰ ਨਾਲ ਮੈਂ ਉਮੀਦ ਕਰਦਾ ਕਿ ਜਿਸ ਤਰ੍ਹਾਂ ਤੁਸੀਂ ਪਹਿਲਾਂ ਵੀ ਪਿਆਰ ਕਰਦੇ ਹੋ ਸਾਡੇ ਸਾਰੇ ਗਰੁੱਪ ਨੂੰ, ਗਾਉਣ ਵਾਲੇ ਸਮੇਂ 'ਚ ਵੀ ਪਿਆਰ ਕਰਦੇ ਰਹੋਗੇ, ਮੈਂ ਤੁਹਾਨੂੰ ਫਿਰ ਕਹਿ ਰਿਹਾ ਜੈ ਭੀਮ ਜੈ ਭਾਰਤ। ਮਾਤਾ ਦਾ ਦਿਨ ਗਿਆ, ਜਿੱਦਾਂ ਕਹਿੰਦੇ ਕਿ ਮਦਰਸ ਡੇ ਪੰਜਾਬੀ 'ਚ ਆਪਾਂ ਕਹਿੰਦੇ, ਮਾਤਾ ਦਿਨ, ਮਦਰਸ ਡੇ ਦਾ ਦਿਨ ਗਿਆ, ਸਾਰਿਆਂ ਨੂੰ ਉਸ ਮਦਰਸ ਡੇ ਦੀਆਂ ਬਹੁਤ ਸਾਰੀਆਂ ਵਧਾਈਆਂ। ਔਰ ਜਿਹੜਾ 1 April ਨੂੰ ਜੋ ਫੰਕਸ਼ਨ ਰੱਖਿਆ, ਜੋ ਇਹ ਇੰਟਰਟੇਨ ਲਈ ਰੱਖਿਆ ਪ੍ਰੋਗਰਾਮ, ਇਹ ਸਾਰੇ ਵਾਸਤੇ ਰੱਖਿਆ ਆ। ਮੈਂ ਇਸ ਕਮੇਟੀ ਦਾ ਬਹੁਤ ਸਾਰਾ ਧੰਨਵਾਦ ਕਰਦਾ ਕਿ ਨਾਲ ਦੀ ਨਾਲ ਆਪਣਾ ਵੀ ਖਿਆਲ ਰੱਖ ਰਿਹਾ ਇੰਟਰਟੇਨਮੈਂਟ, ਕਿਉਂਕਿ ਇੰਟਰਟੇਨਮੈਂਟ ਲਈ ਜਦੋਂ ਆਪਾਂ ਜਾਈਦਾ ਆਪਾਂ ਸਾਰੀਆਂ ਟੈਨਸ਼ਨਾਂ ਤੋਂ ਫਰੀ ਹੋ ਕੇ, ਤਾਂ ਉਹ ਇੰਟਰਟੇਨਮੈਂਟ ਦਾ ਮਾਹੌਲ ਜਿਹੜਾ ਉਹਦੇ ਨੂੰ ਸਾਰੇ ਹੀ ਕਲਾਕਾਰਾਂ ਨੇ ਤੁਹਾਡੇ ਰੂਬਰੂ ਹੋਣਾ ਹੈਗਾ, ਪੇਸ਼ ਕਰਨਾ ਹੈਗਾ, ਉਹਦੇ ਵਿੱਚ ਮੈਂ ਜਾਣੀ ਕਿ ਅਣਜਾਣ ਜਿਹਾ ਕਲਾਕਾਰ ਵੀ ਤੁਹਾਡੇ ਰੂਬਰੂ ਹੋਵਾਂਗਾ। ਮੈਂ ਉਮੀਦ ਕਰਦਾ ਕਿ ਜਿਸ ਤਰ੍ਹਾਂ ਪਹਿਲਾਂ ਪਿਆਰ ਕਰਦੇ ਹੋ ਉਸ ਦਿਨ ਵੀ ਆਓਗੇ, ਪਿਆਰ ਕਰੋਗੇ। ਅਤੇ ਮਾਂ ਦਾ ਦਿਨ ਮੈਂ ਗਾ ਰਿਹਾ ਗੀਤ, ਬਾਬਾ ਸਾਹਿਬ ਨੂੰ ਅਰਪਣ ਕਰ ਰਿਹਾ ਇਹ ਗੀਤ, ਉਹਨਾਂ ਨੂੰ ਡੈਡੀਕੇਟ ਕਰ ਰਿਹਾ, ਔਰ ਮੈਂ ਉਮੀਦ ਕਰਦਾ ਕਿ ਬੜੇ ਪਿਆਰ ਨਾਲ ਇਹਨੂੰ ਸਤਿਕਾਰ ਕਰੋਗੇ, ਅਤੇ ਮੈਂ ਉਮੀਦ ਕਰਦਾ ਸਾਰਿਆਂ ਨੂੰ, ਅਤੇ ਤੁਹਾਨੂੰ ਵੀ। ਲਓ ਜੀ ਸ਼ੁਰੂ ਕਰੀਏ ਜੀ। ਮਾਂ ਭੀਮਾ ਦੇ ਰਾਜ ਦੁਲਾਰੇ, ਮੈਂ ਤੈਥੋਂ ਜਾਵਾਂ ਬਲਿਹਾਰੇ, ਇਹ ਵੀ ਉਹ ਮਾਮਾ ਦੇ ਪੁੱਤ ਨੇ। ਮੈਂ ਉਮੀਦ ਕਰਦਾ ਕਿ ਸਾਡੀ ਕਮਿਊਨਿਟੀ ਦੇ ਵਿੱਚ ਵੀ ਇਹੋ ਜਿਹੇ ਪਰਿਵਾਰਾਂ ਵਿੱਚ
ਜੋ ਬੱਚੇ ਆਪਣੀ ਕਮਿਊਨਿਟੀ ਦੇ ਨਾਲ ਗੱਲ ਜੁੜਨ ਕਮਿਊਨਿਟੀ ਦੇ ਨਾਲ ਪਿਆਰ ਕਰਨ, ਕਿਉਂਕਿ ਕਮਿਊਨਿਟੀ ਦੀ ਸੇਵਾ ਕਰਨ ਲਈ ਟਾਈਮ ਕੱਢਣਾ ਪੈਂਦਾ, ਟਾਈਮ ਕੀਮਤੀ ਸਾਰਿਆਂ ਕੋਲ ਹੁੰਦਾ, ਉਹ ਕੀਮਤੀ ਸਮੇਂ ਵਿੱਚ ਕੱਢਣਾ ਪੈਂਦਾ। ਲਓ ਪੇਸ਼ ਕਰਨ ਜਾ ਰਿਹਾ, ਤੇਰੇ ਕਦਮਾਂ ਦੀ ਸੌ ਅੱਜ ਭੀਮ ਸੋਹਣੇ, ਤੇਰੇ ਮਿਸ਼ਨ ਲਈ ਜ਼ਿੰਦਗੀ ਲਾ ਦਿਆਂਗੇ, ਫਿਰ ਕੇ ਗਲੀ ਗਲੀ ਵਿੱਚ ਕੂਚਿਆਂ ਦੇ ਤੇਰਾ ਘਰ ਘਰ ਸੁਨੇਹਾ ਪਹੁੰਚਾ ਦਿਆਂਗੇ। ਖੂਨ ਹੱਡੀਆਂ ਨੋਚ ਕੇ ਮਾਸ ਆਪਣਾ, ਤੇ ਅਸੀਂ ਕੌਮ ਦੀ ਭੇਟ ਚੜਾ ਦਿਆਂਗੇ। ਰਹੀ ਜ਼ਿੰਦਗੀ ਰਤੂ ਇਸ ਜਹਾਨ ਉੱਤੇ, ਮੁੱਲ ਤੇਰੀ ਕੁਰਬਾਨੀ ਦਾ ਪਾ ਦਿਆਂਗੇ। ਮਾਪੀ ਮਾਂ ਦੇ ਰਾਜ ਦੁਲਾਰੇ, ਮੈਂ ਤੈਥੋਂ ਜਾਵਾਂ ਬਲਿਹਾਰੇ। ਮਾਪੀ ਮਾਂ ਦੇ ਰਾਜ ਦੁਲਾਰੇ, ਮੈਂ ਤੈਥੋਂ ਜਾਵਾਂ ਬਲਿਹਾਰੇ। ਇੱਕ ਲੜੀ ਵਿੱਚ ਹੋਰ ਨਾ ਕੋਈ, ਇੱਕ ਲੜੀ ਵਿੱਚ ਹੋਰ ਨਾ ਕੋਈ, ਬਿਖੜੀ ਕੌਮ ਪਰੋ ਸਕਦਾ। ਤੇਰੇ ਬਿਨ ਹਮਦਰਦੀ ਸਾਡਾ ਹੋਰ ਨਹੀਂ ਕੋਈ ਹੋ ਸਕਦਾ, ਤੇਰੇ ਬਿਨ ਹਮਦਰਦੀ ਸਾਡਾ ਹੋਰ ਨਹੀਂ ਕੋਈ ਹੋ ਸਕਦਾ। ਤੈਨੂੰ ਹੈ ਪ੍ਰਣਾਮ ਸਾਡਾ ਲਾਲ ਜਨਮਿਆ ਸੂਰਾਮਾ, ਤੈਨੂੰ ਹੈ ਪ੍ਰਣਾਮ ਸਾਡਾ ਲਾਲ ਜਨਮਿਆ ਸੂਰਾਮਾ। ਹੋਰ ਕੋਈ ਨਾ ਐਸਾ ਡਿੱਠਾ ਜੋ ਬਚਨਾ ਤਾਂ ਪੂਰਾ ਮਾਂ, ਜੋ ਆਖੇ ਉਹ ਕਰ ਦਿਖਲਾਏ, ਐਸਾ ਮੈਨੂੰ ਨਜ਼ਰ ਨਾ ਆਏ। ਜੋ ਆਖੇ ਉਹ ਕਰ ਦਿਖਲਾਏ, ਐਸਾ ਮੈਨੂੰ ਨਜ਼ਰ ਨਾ ਆਏ। ਛਾਤੀ ਤਾਣ ਚਟਾਨ ਤੇ ਫਾਂਗਰ, ਛਾਤੀ ਤਾਣ ਚਟਾਨ ਤੇ ਫਾਂਗਰ, ਹੋਰ ਨਾ ਕੋਈ ਖਲੋ ਸਕਦਾ। ਤੇਰੇ ਬਿਨ ਹਮਦਰਦੀ ਸਾਡਾ ਹੋਰ ਨਹੀਂ ਕੋਈ ਹੋ ਸਕਦਾ, ਤੇਰੇ ਬਿਨ ਹਮਦਰਦੀ ਸਾਡਾ ਹੋਰ ਨਹੀਂ ਕੋਈ ਹੋ ਸਕਦਾ। ਕਸ ਕਸ ਕੇ ਸੀ ਤੀਰ ਜ਼ੁਲਮ ਦੇ ਸੀਨੇ ਦੇ ਵਿੱਚ ਮਾਰ ਗਿਆ, ਕਸ ਕਸ ਕੇ ਸੀ ਤੀਰ ਜ਼ੁਲਮ ਦੇ ਸੀਨੇ ਦੇ ਵਿੱਚ ਮਾਰ ਗਿਆ। ਭਾਰਤ ਦਾ ਸੰਵਿਧਾਨ ਬਣਾ ਕੇ ਕਰਕੇ ਦਾ ਉਪਕਾਰ ਗਿਆ, ਭਾਰਤ ਦਾ ਸੰਵਿਧਾਨ ਬਣਾ ਕੇ ਕਰਕੇ ਦਾ ਉਪਕਾਰ ਗਿਆ। ਨਾਲ ਜ਼ੁਲਮ ਦੇ ਮੱਥਾ ਲਾ ਕੇ ਤੂੰ ਬੋਇਆ ਵਿੱਚ ਜਾਨਾ ਪਾ ਕੇ, ਸਾਡੀਆਂ ਧੁੰਦਲੀਆਂ ਰਾਮਾਂ ਦੇ ਵਿੱਚ, ਸਾਡੀਆਂ ਧੁੰਦਲੀਆਂ ਰਾਮਾਂ ਦੇ ਵਿੱਚ, ਹੋਰ ਕਿਹੜਾ ਕਰ ਲੋ ਸਕਦਾ। ਤੇਰੇ ਬਿਨ ਹਮਦਰਦੀ ਸਾਡਾ ਹੋਰ ਨਹੀਂ ਕੋਈ ਹੋ ਸਕਦਾ, ਤੇਰੇ ਬਿਨ ਹਮਦਰਦੀ ਸਾਡਾ ਹੋਰ ਨਹੀਂ ਕੋਈ ਹੋ ਸਕਦਾ। ਬੇਗੈਰਤ ਵਿੱਚ ਗੈਰਤ ਭਰ ਕੇ ਬਲ ਸਿੱਖ ਲਾ ਗਿਓ ਜੀਣੇ ਦਾ, ਬੇਗੈਰਤ ਵਿੱਚ ਗੈਰਤ ਭਰ ਕੇ ਬਲ ਸਿੱਖ ਲਾ ਗਿਓ ਜੀਣੇ ਦਾ। ਸਾਡੇ ਹੱਥ ਵਿੱਚ ਦੇ ਕਿਉਂ ਕਾਸਾ ਜਾਮ ਸ਼ਹਾਦਤ ਪੀਣੇ ਦਾ, ਆਪਣੇ ਹੱਕਾਂ ਖਾਤਰ ਲੜਨਾ ਲਾਲ ਨਹੀਂ ਮਰਨੇ ਤੂੰ ਡਰਨਾ, ਆਪਣੇ ਹੱਕਾਂ ਖਾਤਰ ਲੜਨਾ ਲਾਲ ਨਹੀਂ ਮਰਨੇ ਤੂੰ ਡਰਨਾ। ਦੁਨੀਆ ਦੇ ਦੀ ਜਿਉਣ ਨਾ ਉਸਨੂੰ, ਦੁਨੀਆ ਦੇ ਦੀ ਜੀਣ ਨਾ ਉਸਨੂੰ, ਹੱਕ ਆਪਣੇ ਜੋ ਖੋ ਸਕਦਾ। ਤੇਰੇ ਬਿਨ ਹਮਦਰਦੀ ਸਾਡਾ ਹੋਰ ਨਹੀਂ ਕੋਈ ਹੋ ਸਕਦਾ, ਤੇਰੇ ਬਿਨ ਹਮਦਰਦੀ ਸਾਡਾ ਹੋਰ ਨਹੀਂ ਕੋਈ ਹੋ ਸਕਦਾ।
ਵਾਹ ਜੀ ਵਾਹ, ਥੈਂਕ ਯੂ ਚਮਕੀਲਾ ਸਾਹਿਬ, ਬਹੁਤ ਤੇਰੇ ਬਿਨਾਂ ਹਮਦਰਦੀ ਸਾਡਾ ਹੋਰ ਕੋਈ ਨਹੀਂ ਹੋ ਸਕਦਾ। ਬਿਲਕੁਲ ਸਹੀ ਗੱਲ ਆ, ਬਹੁਤ ਅੱਛਾ। ਇਹ ਸਾਨੂੰ ਪਿਆਰੇ ਦਰਸ਼ਕੋ ਮਿਸ਼ਨਰੀ ਸਿੰਗਰ ਪ੍ਰੇਮ ਚਮਕੀਲਾ ਜੀ ਐਂਡ ਪਾਰਟੀ, ਉਹਨਾਂ ਦਾ ਸਾਥ ਦਿੱਤਾ ਢੋਲਕ ਅਤੇ ਸ਼ਾਮ ਲਾਲ ਜੀ ਨੇ, ਔਰ ਦੀਸ਼ ਜਗਦੀਸ਼ ਰਾਏ ਦਾਦਰਾ ਜੀ ਨੇ, ਔਰ ਵਿਜੇ ਗੋਪਾਲ ਜੀ ਨੇ ਅਕੋਰਡੀਅਨ 'ਤੇ ਸਾਥ ਦਿੱਤਾ। ਅਸੀਂ ਬਹੁਤ ਬਹੁਤ ਆਪ ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਤੁਸੀਂ ਆਪਣਾ ਕੀਮਤੀ ਟਾਈਮ ਕੱਢ ਕੇ ਬਾਬਾ ਸਾਹਿਬ ਦਾ ਜੋ ਆਪਾਂ ਪ੍ਰੋਗਰਾਮ ਉਹਨਾਂ ਨੂੰ ਸ਼ਰਧਾ ਦੇ ਫੁੱਲ ਅਰਪਿਤ ਕੀਤੇ ਹੈਗੇ ਆ, ਜੋ ਪਹਿਲੀ ਤਰੀਕ ਦਾ ਪ੍ਰੋਗਰਾਮ ਹੈਗਾ ਉਸ ਦੇ ਵਿੱਚ ਵੀ ਸ਼ਾਮਿਲ ਹੋ ਰਹੇ ਆ। ਪਿਆਰੇ ਦਰਸ਼ਕੋ, ਹੋਰ ਜੋ ਸਾਨੂੰ ਹੌਸਲਾ ਬਜਾਈ ਦੇ ਫੋਨ ਆਏ ਹੈਗੇ ਆ, ਤਾਂ ਮਿਸ ਬਖਸ਼ੋ ਸੁਮਨ, ਮਿਸ ਕਿਰਨ ਸੁਮਨ ਫੋਨ ਕਰਕੇ ਵਧਾਈਆਂ ਦੇ ਰਹੇ ਹੈਗੇ ਆ, ਪ੍ਰੋਗਰਾਮ ਦੀ ਸ਼ਲਾਘਾ ਕਰ ਰਹੇ ਹੈਗੇ ਆ। ਰੇਖਾ ਪੌਲ ਜੀ ਸਾਡੇ ਸਾਥੀ, ਉਹਨਾਂ ਦੇ ਪਰਿਵਾਰ ਵੱਲੋਂ ਸਾਰਿਆਂ ਨੂੰ ਵਧਾਈਆਂ ਦੇ ਰਹੇ ਹੈਗੇ ਆ, ਔਰ ਪ੍ਰੋਗਰਾਮ ਦੀ ਸ਼ਲਾਘਾ ਕਰਦੇ ਹੈ। ਪਿਆਰੇ ਦਰਸ਼ਕੋ, ਜਿਸ ਤਰ੍ਹਾਂ ਮੈਂ ਸਪੋਂਸਰ ਦਾ ਦੱਸਿਆ ਵੀ ਪ੍ਰੋਗਰਾਮ ਜੋ ਪਹਿਲੀ ਤਰੀਕ ਦਾ, ਉਹਨਾਂ ਸਪੋਂਸਰ ਦੇ ਵਿੱਚੋਂ ਮੁਕੇਸ਼ ਮੈਮੀ ਐਂਡ ਸੁਨੀਤਾ ਮੈਮੀ ਜੀ ਟੈਲਫੋਰਡ ਤੋਂ, ਉਹਨਾਂ ਦੀ ਕੰਪਨੀ ਅਲੀਸ਼ਾ ਬਿਊਟੀ ਕੇਅਰ ਦੇ ਨਾਂ 'ਤੇ ਉਹਨਾਂ ਨੇ ਜੋ ਪ੍ਰੋਗਰਾਮ ਸਪੋਂਸਰ ਕੀਤਾ ਹੈਗਾ, ਅਲੀਸ਼ਾ ਬਿਊਟੀ ਕੇਅਰ। ਅਸੀਂ ਮੈਮੀ, ਮਿਸਟਰ ਮੈਮੀ ਔਰ ਮਿਸ ਮੈਮੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਇਸ ਤਰ੍ਹਾਂ ਹੀ ਸਾਡੇ ਵਾਈਸ ਪ੍ਰਧਾਨ ਜੀ, ਉਹਨਾਂ ਦੇ ਮਿਸਿਜ ਇੰਡੀਆ ਗਏ ਹੋ ਗਏ, ਮੂਰਤੀਮਲ ਜੀ, ਉਹ ਇੰਡੀਆ ਤੋਂ ਫੋਨ ਕਰਕੇ ਪ੍ਰੋਗਰਾਮ ਦੀਆਂ ਅੱਜ ਦੇ ਵਧਾਈਆਂ ਦੇ ਰਹੇ ਹੈਗੇ ਆ, ਔਰ ਜੋ 14 ਅਪ੍ਰੈਲ ਦੀਆਂ ਔਰ ਬਾਬਾ ਸਾਹਿਬ ਦੇ ਜਨਮ ਦਿਨ ਦੀਆਂ, ਉਹ ਸਾਰੇ ਅਪ੍ਰੈਲ ਮਹੀਨੇ ਦੀਆਂ ਵਧਾਈਆਂ ਦੇ ਰਹੇ ਹੈਗੇ ਆ। ਸਾਡੇ ਸਾਥੀ ਬਲਦੇਵ ਬਿਰਦੀ ਜੀ ਵੀ ਇੰਡੀਆ ਗਏ ਹੈਗੇ ਆ, ਉਹ ਵੀ ਫੋਨ ਕਰਕੇ ਪ੍ਰੋਗਰਾਮ ਦੀ ਸ਼ਲਾਘਾ ਕਰਦੇ ਹੈਗੇ ਆ, ਵਧਾਈਆਂ ਭੇਜ ਰਹੇ ਹੈਗੇ ਆ, ਔਰ 100 ਪਾਉਂਡ ਦਾਨ ਵੀ ਭੇਜ ਰਹੇ ਹੈਗੇ ਆ। ਅਸੀਂ ਬਲਦੇਵ ਬਿਰਦੀ ਜੀ ਦਾ, ਮੂਰਤੀਮਾਲ ਜੀ ਦਾ ਇੰਡੀਆ ਤੋਂ ਫੋਨ ਕਰਨ ਦਾ ਬਹੁਤ ਬਹੁਤ ਧੰਨਵਾਦ ਕਰਦੇ ਹੈਗੇ ਹਾਂ। ਕੌਲ ਸਾਹਿਬ, ਹੁਣ ਫੋਨ ਦੀ ਗੱਲ ਚੱਲ ਰਹੀ ਹੈਗੀ ਵੀ ਲਾਸਟ ਵੀਕ ਆਪਣੇ ਸਾਂਪਲਾ ਜੀ ਨੇ ਫੋਨ ਕੀਤਾ ਸੀਗਾ, ਹਾਂਜੀ, ਉਹਨਾਂ ਹੰਸਰਾ ਸਾਂਪਲਾ ਜੀ ਨੇ, ਉਹਨਾਂ ਬਾਰੇ ਤੁਸੀਂ ਕੁਛ ਇਨਫੋਰਮੇਸ਼ਨ ਦੇਣੀ ਚਾਹੁੰਦੇ ਹੋ? ਹਾਂਜੀ, ਇਨਫੋਰਮੇਸ਼ਨ ਆਪਣੇ ਬੇਦੀ ਸਾਹਿਬ, ਹੰਸਰਾ ਸਾਂਪਲਾ ਜੀ, ਉਹਨਾਂ ਨੂੰ ਇਹ ਆਪਾਂ ਇੱਥੋਂ ਕਹਿ ਹੋ ਗਿਆ ਕਿ ਲੰਡਨ ਤੋਂ ਆਪਣਾ ਜਿਹੜਾ ਬਰੋਂਟਨ ਵਾਲੇ ਹੈਗੇ ਸਾਰਿਆਂ ਨੂੰ ਉੱਧਰਲੇ ਏਰੀਆ ਨੂੰ ਲੰਡਨ ਹੀ ਰਹਿੰਦੇ ਆ। ਹਾਂਜੀ, ਤੋ ਐਕਚੁਅਲੀ ਉਹ ਲੰਡਨ ਨਹੀਂ, ਉਹ ਕੈਂਟ ਰਹਿੰਦੇ ਕੈਂਟ। ਹੰਸਰਾ ਜੀ, ਸਾਂਪਲਾ ਜੀ ਬਾਰੇ ਇੱਕ ਮਿੰਟ ਲੈਣਾ ਚਾਹੁੰਦਾ। ਹੰਸਰਾ ਸਾਂਪਲਾ ਸਾਡੇ ਕਮੇਟੀ ਦੇ ਉਹ ਮੈਂਬਰ ਆ ਕਿ ਪਹਿਲਾਂ ਜਦੋਂ ਕਮੇਟੀ ਬਣੀ ਸੀ ਆਪਣੇ ਬੁਲਹਮ ਤੋਂ ਬਾਹਰੋਂ, ਅਗਰ ਕੋਈ ਮੈਂਬਰ ਪਹਿਲਾਂ ਬਣਿਆ ਸੀ ਨਾ, ਹੰਸਰਾਜ ਸਾਂਪਲਾ ਸੀ। ਅੱਛਾ, ਮੈਨੂੰ ਹਾਂਜੀ ਇਹ ਯਾਦ ਆ ਕਿ ਜਦੋਂ ਆਪਾਂ ਯੂ ਟਰੀ ਵਿੱਚ ਹੀ ਆਪਾਂ ਮੀਟਿੰਗਾਂ ਕਰਦੇ ਹੁੰਦੇ ਸੀ, ਤਾਂ ਉਦੋਂ ਹੀ ਦੇਖ ਲਓ 1969 ਦੀਆਂ ਗੱਲਾਂ, ਸਾਂਪਲਾ ਸਾਹਿਬ ਉਦੋਂ ਵੀ ਕੈਂਟ ਹੀ ਰਹਿੰਦੇ, ਉਦੋਂ ਹੀ ਕੈਂਟ ਰਹਿੰਦੇ ਸੀ। ਹਾਂਜੀ ਹਾਂਜੀ, ਅਤੇ ਉਦੋਂ ਉਹ ਐਡੀ ਦੂਰੋਂ ਆ ਕੇ ਇਹ ਆਏ ਸੀਗੇ ਮਿਲਣ ਕਹਿਣਾ, ਸਾਡੇ ਜੱਖੂ ਸਾਹਿਬ ਰਾਮ ਪ੍ਰਕਾਸ਼ ਜੱਖੂ ਨੇ ਰਿਸ਼ਤੇਦਾਰ ਆ, ਮਿਲਣ ਕਹਿਣ ਆਇਆ ਸੀ, ਮੈਂ ਵੀ ਉੱਥੇ ਗਿਆ ਸੀ, ਤਾਂ ਗੱਲਾਂ ਚੱਲ ਪਈਆਂ, ਅਤੇ ਕਹਿੰਦੇ ਵੀ ਹੈ ਬਾਬਾ ਸਾਹਿਬ ਬਣੀ ਆ ਕਮੇਟੀ, ਮੈਂ ਤਾਂ ਜ਼ਰੂਰ ਜਾਣਾ। ਜਦੋਂ ਆਏ ਆ ਕੇ ਇੱਕਦਮ ਉਹਨਾਂ ਨੇ ਫਾਰਮ ਭਰ ਦਿੱਤਾ, ਯਾਨੀ ਇਹਨਾਂ 'ਤੇ ਸਾਨੂੰ ਬਹੁਤ ਮਾਣ ਹੈ। ਇਹ ਸਾਡੇ ਬੁਲਹਮਟ ਤੋਂ ਬਾਹਰੋਂ ਅਗਰ ਕੋਈ ਮੈਂਬਰ ਪਹਿਲਾਂ ਬਣਿਆ ਸੀ, ਹੰਸਰਾਜ ਸਾਂਪਲਾ ਜੀ ਬਣੇ ਸੀ। ਅਸੀਂ ਹੰਸਰਾਜ ਸਾਂਪਲਾ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਇਹਨਾਂ ਨੇ ਕਮੇਟੀ ਦਾ ਸਾਰੀ ਉਮਰ ਬਹੁਤ ਬਹੁਤ ਸਾਥ ਦਿੱਤਾ, ਔਰ ਅਸੀਂ ਚਾਹੁੰਦੇ ਹਾਂ ਅੱਗੇ ਤੋਂ ਵੀ ਇਹ ਸਾਡਾ ਸਾਥ ਦੇਣ। ਨਾਲ ਨਾਲ ਇਹੋ ਹੀ ਨਹੀਂ, ਉਹਨਾਂ ਨੇ 100 ਪਾਉਂਡ ਵੀ ਆਪਣੇ ਪ੍ਰੋਗਰਾਮ ਲਈ, ਲੋਟਸ ਟੀਵੀ ਲਈ ਉਹਨਾਂ ਨੇ ਦਾਨ ਕਰਨ ਲਈ ਕਿਹਾ, ਔਰ ਨਾਲ ਨਾਲ ਲੋਟਸ ਟੀਵੀ ਨੂੰ ਅੱਗੇ ਵਧਾਉਣ ਲਈ ਉਹਨਾਂ ਨੇ 10 ਪਾਉਂਡ ਅਗਲੇ ਮਹੀਨੇ ਤੋਂ ਦੇਣੇ ਵੀ ਸ਼ੁਰੂ ਕਰ ਦੇਣੇ ਆ, ਤਾਂ ਕਿ ਜਿਹੜਾ ਮੀਡੀਆ, ਹਾਂਜੀ, ਸਟੈਂਡਿੰਗ ਆਰਡਰ ਜਿਹੜਾ ਉਹ, ਮਤਲਬ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਆ। ਅਤੇ ਇਸੇ ਤਰ੍ਹਾਂ ਸਾਡੇ ਮੈਂਬਰਾਂ ਦਾ ਸਹਿਯੋਗ ਰਿਹਾ, ਅਤੇ ਇਹ ਜੋ ਮੀਡੀਆ ਹੈ ਇਹਨੂੰ ਆਪਾਂ ਅੱਗੇ ਤੋਂ ਅੱਗੇ ਜੋ ਲਿਜਾ ਸਕਦੇ ਹਾਂ ਜੀ। ਥੈਂਕ ਯੂ, ਅਸੀਂ ਫਿਰ ਇੱਕ ਵਾਰੀ ਹੰਸਰਾ ਸਾਂਪਲਾ ਜੀ ਦਾ ਬਹੁਤ ਧੰਨਵਾਦ ਕਰਦੇ ਹਾਂ। ਪਿਆਰੇ ਦਰਸ਼ਕੋ, ਜਿਸ ਤਰ੍ਹਾਂ ਵੀ ਅਪ੍ਰੈਲ ਆ ਰਿਹਾ ਨੇ, ਅਪ੍ਰੈਲ ਤੋਂ ਬਹੁਤ ਲੋਕਾਂ ਨੇ ਇੱਦਾਂ ਹੌਸਲਾ ਬਜਾਈ ਹੈ ਵੀ ਦਾਨ ਦੇਣਾ ਹੈਗਾ, ਅਪ੍ਰੈਲ ਮਹੀਨੇ 'ਚ ਦੇਵਾਂਗੇ, ਅਪ੍ਰੈਲ ਤੋਂ ਸ਼ੁਰੂ ਕਰਾਂਗੇ। ਤਾਂ ਸਾਂਪਲਾ ਸਾਹਿਬ ਨੇ ਸ਼ੁਰੂਆਤ ਕਰਤੀ ਹੈ, ਉਹਨਾਂ ਦੇ ਬ੍ਰਦਰ ਬਲਰਾਮ ਸਾਂਪਲਾ ਜੀ ਦਾ ਵੀ ਅਸੀਂ ਧੰਨਵਾਦ ਕਰਨਾ ਚਾਹੋਂਗੇ। ਉਹ ਵੀ ਬਾਬਾ ਸਾਹਿਬ ਦੇ ਮਿਸ਼ਨ ਦੀ ਬਹੁਤ ਬਹੁਤ ਦਮ ਸੰਗ ਦੀ ਬਹੁਤ ਸੇਵਾ ਕਰ ਰਹੇ ਹੈਗੇ ਆ। ਉਹ ਖਾਸ ਕਰਕੇ ਕਾਸਟ ਜੋ ਆਪਣਾ ਇਕੁਐਲਿਟੀ ਬਿੱਲ ਹੈਗਾ, ਉਹਦੇ ਵਿੱਚ ਉਹਨਾਂ ਦਾ ਬਹੁਤ ਯੋਗਦਾਨ ਹੈ। ਹਾਂਜੀ, ਉਹਨਾਂ ਦਾ ਵੀ ਬਹੁਤ ਦਲਿਤ ਸੋਲੀਡੈਰਿਟੀ ਨੈਟਵਰਕ ਦੇ, ਉਹਨਾਂ ਨੇ ਭਗਤ ਰਾਮ ਸਾਂਪਲਾ ਜੀ ਬੜੇ ਅੱਛੇ ਰਾਈਟਰ ਹਨ, ਬੜੇ ਬਹੁਤ ਅਸੀਂ ਸਾਰੇ ਸਾਂਪਲਾ ਬ੍ਰਦਰ ਦਾ ਬਹੁਤ ਧੰਨਵਾਦ ਕਰਦੇ ਹੈਗੇ ਆ। ਯੋਗਦਾਨ ਹੈ ਜੀ, ਥੋੜਾ ਜਿਹਾ। ਅੱਛਾ, ਇੱਕ ਗੱਲ ਹੋਰ ਵੀ ਧਿਆਨ ਦੱਸੀਏ, ਜੋ ਬੀ ਡੀ ਸੁੰਦਰ ਜੀ ਹਨ ਨੋਰਵੇ ਤੋਂ, ਨੋਰਵੇ ਉਹ, ਹਾਂਜੀ, ਉਹਨਾਂ ਦੇ ਰਿਸ਼ਤੇਦਾਰ ਹੈ ਜੀ, ਬੜੇ ਦਿਮਾਗ ਹੈਗੇ ਉਹਨਾਂ, ਹਾਂਜੀ, ਉਹਨੇ ਦਿਮਾਗ ਪੁਰਾਣੇ ਹੈਗੇ ਬਹੁਤ ਅੱਛਾ, ਉਹ ਵੀ ਬਹੁਤ, ਸਾਰੀ ਫੈਮਿਲੀ ਆਪਾਂ ਨੂੰ ਸਪੋਰਟ ਕਰ ਰਹੀ ਹੈ, ਬੜੀ ਖੁਸ਼ੀ ਦੀ ਗੱਲ, ਬਹੁਤ ਅੱਛੀ ਗੱਲ।
ਕੌਲ ਸਾਹਿਬ ਤੋਂ ਆਪਾਂ ਪ੍ਰੋਗਰਾਮ ਤੇ ਇੱਕ ਹੋਰ ਇਨਫੋਰਮੇਸ਼ਨ ਸੀ ਉਹਦੇ ਵਿੱਚ ਆਪਾਂ ਕੋਈ ਰੈਫਰ ਡਰਾ ਵੀ ਕੱਢ ਰਹੇ ਹਾਂ ਉਹ ਚੇਤਾ ਹੀ ਭੁੱਲ ਗਿਆ ਬੈਦੀ ਸਾਹਿਬ ਤੁਸੀਂ ਚੰਗਾ ਕੀਤਾ ਯਾਦ ਕਰਾਤਾ ਆਪਾਂ ਰੈਫਰ ਡਰਾ ਤੇ ਹਮੇਸ਼ਾ ਕੱਢੀਦਾ ਜਦੋਂ ਵੀ ਪ੍ਰੋਗਰਾਮ ਹੁੰਦਾ ਕਿਉਂਕਿ ਬੱਚੇ ਬੜੇ ਉਤਸ਼ਾਹਿਤ ਹੁੰਦੇ ਕਿ ਅਸੀਂ ਸਾਨੂੰ ਮਿਲੇ ਚੀਜ਼ਾਂ ਸਾਨੂੰ ਮਿਲਣ ਇਸ ਦੀ ਆਪਾਂ ਵੱਡੇ ਤੌਰ ਤੇ ਵੱਡੇ ਜਿਹੜੇ ਜੋ ਆਪਾਂ ਆਈਟਮ ਰੱਖੇ ਆ ਨਾ ਆਈਟਮ ਪਹਿਲਾਂ ਟੀਵੀ ਵੱਡਾ ਟੀਵੀ ਆਪਣੇ 40 ਇੰਚ ਦਾ ਟੀਵੀ ਆਪਾਂ ਰੱਖਾਂਗੇ ਹਾਂਜੀ ਉਹਦੇ ਬਹੁਤ ਅੱਛਾ ਜਿਹੜੇ ਵੱਡਾ ਪ੍ਰੋਗਰਾਮ ਹਾਂਜੀ ਹਾਂਜੀ ਇੱਕ ਹੋਰ ਆਪਾਂ ਹੁਣ ਜੋ ਕਰ ਰਹੇ ਹਾਂ ਜੀ ਗੋਲਡ ਰਿੰਗ ਜਾਣੀ ਸੋਨੇ ਦੀ ਮੁੰਦੀ ਹੋਏਗੀ ਜੀ ਉਹ ਜਿਹੜੀ ਸੋਨੇ ਦੀ ਮੁੰਦਰੀ ਜੀ ਬੜਾ ਇੰਪੋਰਟੈਂਟ ਰੋਲ ਆ ਬਹੁਤ ਬਹੁਤ ਜ਼ਿਆਦਾ ਜਦੋਂ ਲੇਡੀ ਨੂੰ ਪਤਾ ਲੱਗਾ ਤਾਂ ਤੁਹਾਡੀਆਂ ਜਿਹੜੀਆਂ ਰੈਫਰਸ ਆ ਇਕਦਮ ਵਿਕ ਜਾਣੀਆਂ ਟਿਕਟਾਂ ਹਾਂਜੀ ਇਹਦੇ ਨਾਲ ਹੀ ਨਾਲ ਆਪਾਂ ਟੈਬਲੇਟ ਛੋਟਾ ਜਿਹਾ ਬੱਚਿਆਂ ਨੇ ਖੇਡਣ ਵਾਲਾ ਜੋ ਹੁੰਦਾ ਹਾਂਜੀ ਇਹ ਟੈਬਲੇਟ ਉਹਨੂੰ ਕਹਿੰਦੇ ਆ ਜੇ ਉਹ ਵੀ ਆਪਾਂ ਤੀਸਰੇ ਨੰਬਰ 'ਤੇ ਰੱਖਿਆ ਹੈਗਾ ਅਤੇ ਚੌਥੇ ਨੰਬਰ 'ਤੇ ਆਪਣੇ ਆਪਾਂ ਨੂੰ ਇੱਕ ਚੋਕਲੇਟ ਬੁਕਸ ਬਣਾ ਕੇ ਦੇ ਗਏ ਆਪਣੇ ਮੈਂਬਰ ਬਣਾ ਕੇ ਦੇ ਸੰਗੀਤਾ ਸੁਮਨ ਜੀ ਮੇਰੇ ਖਿਆਲ ਤਿਆਰ ਕਰਕੇ ਦੇ ਰਹੇ ਆ ਉਹ ਆਪਾਂ ਨੂੰ ਉਹ ਵੀ ਇੱਕ ਚੌਥਾ ਆਪਣਾ ਗਿਫਟ ਹੋਏਗਾ ਤੇ ਇਹ ਚਾਰ ਗਿਫਟ ਆਪਾਂ ਚੰਗੇ ਵੱਡੇ ਆ ਤੇ ਰੈਫਰ ਟਿਕਟ ਜਿਹੜਾ ਵੱਡੇ ਪ੍ਰਾਈਸ ਹੈਗੇ ਤੇ ਆਪਣੇ ਟਿਕਟ ਕੀ ਹੋਏਗੀ ਫਿਰ ਇਹ ਟਿਕਟ ਇਹਦੀ ਆਪਾਂ ਜੋ ਆਪਾਂ 5 ਪਾਉਂਡ ਦੀ ਆਪਾਂ 5 ਟਿਕਟ ਆਪਾਂ ਦੇਣੇ ਆ ਮੈਨੂੰ ਤਾਂ ਕਹਿੰਦੇ ਸੀ ਸਾਨੂੰ ਮੈਂ ਕਿਹਾ ਹੁਣ ਨੀ ਇੱਥੇ ਨੀ ਤੁਸੀਂ ਹਾਲ ਚਾਹੋਗੇ ਤਾਂ ਮਿਲਣਾ ਨੀ ਤਾਂ ਓਦਾਂ ਨੀ ਮਿਲਣਾ ਟਿਕਟਾਂ ਮੰਗਦੇ ਸੀ ਟਿਕਟਾਂ ਮੰਗਦੇ ਸੀ ਪ੍ਰਾਈਜ਼ ਉੱਥੇ ਆਪਾਂ ਹਾਲ ਦੇ ਵਿੱਚ ਉਹਨਾਂ ਨੂੰ ਦੇਵਾਂਗੇ ਕਿਹਾ ਤੁਸੀਂ ਹਾਲ ਦੇ ਵਿੱਚ ਪਹੁੰਚੋ ਉਹ ਅੱਜ ਟਾਈਮ ਸਿਰ ਤਾਂ ਉੱਥੇ ਟਿਕਟਾਂ ਵੰਡਣੀਆਂ ਹੈਗੀਆਂ ਅੱਜ ਅਸੀਂ ਪਹਿਲਾਂ ਨਹੀਂ ਬਣ ਸਕਦੇ ਹਾਂ ਤੇ ਉਹ ਉੱਥੇ ਉੱਧਰ ਕਹਿੰਦੇ ਤੁਸੀਂ ਪਹਿਲਾਂ ਹੀ ਬਣ ਸਕਦੇ ਨਹੀਂ ਨਹੀਂ ਮੈਂ ਕਿਹਾ ਨਹੀਂ ਨਹੀਂ ਜਦੋਂ ਉਹਨਾਂ ਨੂੰ ਪਤਾ ਲੱਗਿਆ ਨਾ ਗੋਲਡ ਰਿੰਗ ਆ ਤੇ ਉਹ ਕਹਿੰਦੇ ਵੀ ਅਸੀਂ ਸਾਨੂੰ ਹੁਣੇ ਟਿਕਟ ਦੇ ਦਿਓ ਵੇਖਣਾ ਜਾਣ ਹਾਂਜੀ ਹਾਂਜੀ ਸੋ ਸਾਰਿਆਂ ਨੂੰ ਥੈਂਕ ਯੂ ਬਹੁਤ ਸਾਹ ਹੈਗਾ ਸਾਰੇ ਵਿਊਅਰਸ ਦੇ ਵਿੱਚ ਸਾਰੇ ਬਾਬਾ ਸਾਹਿਬ ਦੇ ਪਾਸਕਾਂ ਦੇ ਵਿੱਚ ਬਹੁਤ ਉਤਸ਼ਾਹ ਹੈਗਾ 14 ਅਪ੍ਰੈਲ ਦਾ ਅਪ੍ਰੈਲ ਮਹੀਨੇ ਦਾ ਫਿਰ ਇਹ ਕੱਲ੍ਹ ਅਪ੍ਰੈਲ ਮਹੀਨਾ ਹੀ ਨਹੀਂ ਹੈਗਾ ਗਾਂ ਕੌਲ ਸਾਹਿਬ ਵਿਸਾਖ ਪੂਰਨਮਾ ਆ ਜਾਣੀ ਵਿਸਾਖ ਪੂਰਨਮਾ ਮਈ ਦੇ ਵਿੱਚ ਵਿਸਾਖ ਪੂਰਨਮਾ ਆ ਜਾਣੀ ਆ ਅਪ੍ਰੈਲ ਮਈ ਤਾਂ 2 ਮਹੀਨੇ ਆਪਣੇ ਐਸੇ ਹੈਗੇ ਨਾ ਕਿ ਬਹੁਤ ਖੁਸ਼ੀਆਂ ਭਰੇ ਹੈਗੇ ਆ ਇੱਕ ਮਹੀਨਾ ਅਸੀਂ ਅਪ੍ਰੈਲ 'ਚ ਬਾਬਾ ਸਾਹਿਬ ਦਾ ਸਾਰਾ ਮਨਾਉਣਾ ਹੈਗਾ ਫਿਰ ਸਾਰਾ ਮਹੀਨਾ ਅਸੀਂ ਮਈ ਦਾ ਵਿਸਾਖ ਪੂਰਨਿਮਾ ਬੁੱਧਾ ਜਯੰਤੀ ਮਨਾਉਣੀ ਹੈਗੀ ਆ ਉਹ ਲਈ ਸਾਡੇ ਧਾਰਮਿਕ ਪ੍ਰੋਗਰਾਮ ਚੱਲਣਗੇ ਪਿਆਰੇ ਦਰਸ਼ਕੋ ਲੋਟਸ ਟੀਵੀ 'ਤੇ ਵੀ ਅਸੀਂ ਸਪੈਸ਼ਲ ਪ੍ਰੋਗਰਾਮ ਅਪ੍ਰੈਲ ਦੇ ਵਿੱਚ ਲੈ ਕੇ ਆ ਰਹੇ ਬਾਬਾ ਸਾਹਿਬ ਬਾਰੇ ਬਾਹਰੋਂ ਅਸੀਂ ਆਪਣੇ ਜਿਹੜੇ ਗੈਸਟ ਹੈਗੇ ਆ ਯੂਨੀਵਰਸਿਟੀ ਤੋਂ ਹੋਰ ਸਿਟੀਜ਼ ਤੋਂ ਮੰਗਾਉਣ ਦੀ ਕੋਸ਼ਿਸ਼ ਕਰ ਰਹੇ ਹੈਗੇ ਹਾਂ ਔਰ ਬਾਬਾ ਸਾਹਿਬ ਬਾਰੇ ਉਹ ਚੀਜ਼ਾਂ ਨਵੀਆਂ ਚੀਜ਼ਾਂ ਕੁਛ ਲਿਆ ਕੇ ਕੋਸ਼ਿਸ਼ ਕਰਾਂਗੇ ਵੀ ਆਪ ਦੇ ਸਾਹਮਣੇ ਦੱਸੀਏ ਬਾਬਾ ਸਾਹਿਬ ਅਸਲੀ ਮਿਸ਼ਨ ਕੀ ਹੈਗਾ ਉਹ ਮਿਸ਼ਨ ਨੂੰ ਆਪਾਂ ਲਿਜਾਣਾ ਕਿੱਧਰ ਹੈਗਾ ਆ ਇਸ ਵੇਲੇ ਉਹਦੀ ਕੀ ਪਿਸ਼ਨ ਹੈਗੀ ਆ ਤਾਂ ਸਾਰਾ ਆਪਾਂ ਸਾਰਾ ਮਹੀਨਾ ਆਪਾਂ ਅਪ੍ਰੈਲ ਦੇ ਆਪਾਂ ਡਿਸਕਸ ਕਰਾਂਗੇ ਤਾਂ ਮਈ ਦੇ ਵਿੱਚ ਆਪਾਂ ਵਿਸਾਖ ਪੂਰਨਿਮਾ ਬੁੱਧ ਧੰਮ ਸੰਘ ਦੇ ਸਾਰੇ ਉਹਦੇ ਵਿਆਖਿਆ ਬੰਤੇ ਜੀ ਨੂੰ ਸੀਨੀਅਰ ਬੰਤੇ ਜੀ ਨੂੰ ਲਿਆਵਾਂਗੇ ਪੂਜੇ ਬੰਤੇ ਅਭੀ ਪਸੰਨੋ ਜੀ ਟਾਈਮ ਟੂ ਆਉਂਦੇ ਰਹਿੰਦੇ ਹੈਗੇ ਆ ਪਰ ਮਈ ਦੇ ਵਿੱਚ ਅਸੀਂ ਉਹਨਾਂ ਨੂੰ ਜ਼ਿਆਦਾ ਟਾਈਮ ਹੋਰ ਦੇਵਾਂ ਹੋਰ ਸੀਨੀਅਰ ਬੰਤੇ ਜੀ ਨੂੰ ਵੀ ਇੰਗਲੈਂਡ ਤੋਂ ਲਿਆਵਾਂਗੇ ਇਹ ਸਾਡੇ ਥੋੜ੍ਹੇ ਸੀਗੇ ਮਾਰਚ ਅਪ੍ਰੈਲ ਦਾ ਕੋਈ ਮਾਰਚ ਦਾ ਸਾਡਾ ਲਾਸਟ ਐਪੀਸੋਡ ਹੈਗਾ ਅਪ੍ਰੈਲ ਤੋਂ ਸਾਡਾ ਇੱਕ ਨਵਾਂ ਟ੍ਰੈਂਡ ਇੰਡੀਆ ਤੋਂ ਵੀ ਗੈਸਟ ਆ ਰਹੇ ਜਿਹੜੇ ਤਾਂ ਉਹਨਾਂ ਨੂੰ ਵੀ ਅਸੀਂ ਲਿਆਵਾਂਗੇ ਟੀਵੀ 'ਤੇ ਲਿਆਵਾਂਗੇ ਤਾਂ ਹੁਣ ਪਿਆਰੇ ਦਰਸ਼ਕੋ ਬ੍ਰੇਕ ਦਾ ਟਾਈਮ 1 ਅੱਧਾ ਮਿੰਟ ਹੀ ਰਹਿ ਗਿਆ ਹੈਗਾ ਤਾਂ ਅਸੀਂ ਬਹੁਤ ਧੰਨਵਾਦ ਕਰਦੇ ਹੈਗੇ ਹਾਂ ਕਿਤੇ ਜਾਣਾ ਨਹੀਂ 1 ਮਿੰਟ ਸਿਰਫ ਰਹਿ ਗਿਆ ਤਾਂ ਬ੍ਰੇਕ ਤੋਂ ਬਾਅਦ ਵੀ ਅਸੀਂ ਸਾਡੇ ਚਮਕੀਲਾ ਪ੍ਰੇਮ ਚਮਕੀਲਾ ਜੀ ਮਿਸ਼ਨਰੀ ਸਿੰਗਰ ਇੱਥੇ ਹਾਜ਼ਰ ਰਹਿਣਗੇ ਇੱਕ ਗੀਤ ਆਪ ਨੂੰ ਬ੍ਰੇਕ ਤੋਂ ਬਾਅਦ ਵੀ ਉਹ ਪੇਸ਼ ਕਰਨਗੇ ਤਾਂ ਉਹਨਾਂ ਦੇ ਸਾਥੀ ਵੀ ਰਿਕੁਐਸਟ ਕਰਦੇ ਹੈਗੇ ਆ ਬਹੁਤ ਟਾਈਮ ਕੱਢੇ ਹੈਗੇ ਪਹਿਲੀ ਵਾਰੀ ਲਾਈਵ ਅਸੀਂ ਪ੍ਰੋਗਰਾਮ ਚਮਕੀਲਾ ਪ੍ਰੇਮ ਚਮਕੀਲਾ ਜੀ ਦਾ ਦੇ ਰਹੇ ਹੈਗੇ ਲੋਟਸ ਸਟੂਡੀਓ ਤੋਂ ਤਾਂ ਆਪ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈਗੀ ਆ ਤਾਂ ਸਾਡੀ ਔਨਲਾਈਨ ਫੋਨ ਲਾਈਨ ਖੁੱਲ੍ਹੀਆਂ ਹੈਗੀਆਂ ਦੇਵ ਸੁਮਨ ਜੀ ਉੱਥੇ ਅੱਜ ਫੋਨ 'ਤੇ ਸੇਵਾ ਕਰ ਰਹੇ ਹੈਗੇ ਆ ਤਾਂ ਜਿਨ੍ਹਾਂ ਵੀ ਦਰਸ਼ਕਾਂ ਨੇ ਫੋਨ ਕਰਨਾ ਹੋਵੇ ਤਾਂ ਸਕਰੀਨ 'ਤੇ ਨੰਬਰ ਆ ਰਿਹਾ ਹੈਗਾ 0192-903-723 'ਤੇ ਫੋਨ ਕਰਕੇ ਆਪਣੇ ਵਿਚਾਰ ਦੇ ਸਕਦੇ ਆ ਤਾਂ ਪਿਆਰੇ ਦਰਸ਼ਕੋ ਬ੍ਰੇਕ ਤੋਂ ਬਾਅਦ ਅਸੀਂ ਫਿਰ ਮਿਲਦੇ ਹਾਂ ਕਿਤੇ ਜਾਣਾ ਨਹੀਂ ਤਦ ਤੱਕ ਲਈ ਨਮੋ ਬੁੱਧਾ ਜੈ ਭੀਮ ਸੋ ਪਿਆਰੇ ਦਰਸ਼ਕੋ ਬ੍ਰੇਕ ਤੋਂ ਬਾਅਦ ਇੱਕ ਵਾਰੀ ਫਿਰ ਆਪ ਸਾਰਿਆਂ ਦਾ ਸਵਾਗਤ ਹੈ ਨਮੋ ਬੁੱਧਾ ਜੈ ਭੀਮ
ਜਿਸ ਤਰ੍ਹਾਂ ਕਿ ਬ੍ਰੇਕ ਤੋਂ ਪਹਿਲਾਂ ਬਹੁਤ ਹੀ ਪਿਆਰਾ ਗਾਣਾ ਪ੍ਰੇਮ ਚਮਕੀਲਾ ਐਂਡ ਪਾਰਟੀ ਵੱਲੋਂ ਤੁਸੀਂ ਸੁਣਿਆ, ਜਿਸ 'ਤੇ ਖੁਸ਼ ਹੋ ਕੇ ਬੜੀ ਐਪਰੀਸ਼ੀਏਸ਼ਨ ਆਈ ਹੈਗੀ ਹੈ ਐਂਡ ਪਿਆਰੀ ਮੱਲ ਜੀ ਪ੍ਰੋਗਰਾਮ ਦੀ ਸ਼ਲਾਘਾ ਕਰਦੇ ਹੈਗੇ ਆ, ਚਮਕੀਲਾ ਐਂਡ ਪਾਰਟੀ ਜੀ ਨੂੰ ਬਹੁਤ ਵਧਾਈਆਂ ਦਿੰਦੇ ਹੈਗੇ ਆ, ਜਸਵੀਰ ਕਰੜੇ ਜੀ ਪ੍ਰੋਗਰਾਮ ਪਸੰਦ ਕਰਦੇ ਹੈਗੇ ਆ, ਪ੍ਰੇਮ ਚਮਕੀਲਾ ਐਂਡ ਪਾਰਟੀ ਦੇ ਗਾਣੇ ਦੱਸਦੇ ਵੀ ਬਹੁਤ ਵਧੀਆ ਗਾਣਾ ਉਹਨਾਂ ਨੇ ਗਾਇਆ, ਮਿਸ਼ਨਰੀ ਗੀਤ ਸੀਗਾ, ਧਰਮਪਾਲ ਬੰਗੜ ਜੀ ਅਤੇ ਭੈਣ ਜੋਗਿੰਦਰੋ ਬੰਗੜ ਜੀ ਟੈਲਫੋਰਡ ਤੋਂ ਪ੍ਰੋਗਰਾਮ ਪਸੰਦ ਕਰਦੇ ਹੈਗੇ ਆ, ਅਤੇ ਬਾਬਾ ਸਾਹਿਬ ਦੇ ਗੀਤ ਗਾਉਣ ਦੇ ਪ੍ਰੇਮ ਚਮਕੀਲਾ ਜੀ ਉਹਨਾਂ ਦੇ ਸਾਥੀਆਂ ਨੂੰ ਵਧਾਈਆਂ ਦਿੰਦੇ ਹੈਗੇ ਆ, ਸੋਢੀ ਰਾਮ ਜੱਸਲ ਜੀ ਪ੍ਰੋਗਰਾਮ ਦੀ ਸ਼ਲਾਘਾ ਕਰਦੇ ਹੈਗੇ ਆ, ਸਾਡੇ ਸਾਥੀ ਬਰਮਿੰਗਮ ਦਾ ਫਕੀਰ ਚੰਦ ਚੌਹਾਨ ਜੀ ਪ੍ਰੋਗਰਾਮ ਦੀ ਐਪਰੀਸ਼ੀਏਸ਼ਨ ਕਰਦੇ ਹੈਗੇ ਆ, ਭੈਣ ਸੱਤਿਆ ਰੱਤੂ ਜੀ ਪ੍ਰੋਗਰਾਮ ਪਸੰਦ ਕਰਦੇ ਹੈਗੇ ਆ, ਔਰ ਪ੍ਰੇਮ ਚਮਕੀਲਾ ਜੀ ਉਹਨਾਂ ਦੇ ਸਾਥੀਆਂ ਦਾ ਬਹੁਤ ਧੰਨਵਾਦ ਕਰਦੇ ਆ ਕਿ ਉਹਨਾਂ ਨੇ ਲੋਟਸ ਟੀ ਵੀ 'ਤੇ ਆ ਕੇ ਤੋਂ ਬਾਬਾ ਸਾਹਿਬ ਦਾ ਮਿਸ਼ਨਰੀ ਗੀਤ ਗਾਇਆ। ਪਿਆਰੇ ਦਰਸ਼ਕੋ, ਜਿਸ ਤਰ੍ਹਾਂ ਕਿ ਮੈਂ ਦੱਸਿਆ ਵੀ ਅਪ੍ਰੈਲ ਮਹੀਨੇ ਦੀਆਂ ਤਿਆਰੀਆਂ ਬਹੁਤ ਜ਼ੋਰਾਂ ਸ਼ੋਰਾਂ 'ਤੇ ਚੱਲ ਰਹੀਆਂ ਹੈਗੀਆਂ, ਪਹਿਲੀ ਅਪ੍ਰੈਲ ਨੂੰ ਜੋ ਐਨੀਵਰਸਰੀ ਲੋਟਸ ਟੀ ਵੀ ਦੀ ਸ਼ਾਮ ਨੂੰ ਮਨਾ ਰਹੇ ਹੈਗੇ ਹਾਂ, 2 ਤਰੀਕ ਨੂੰ ਜਿਹੜਾ ਸੰਡੇ ਪ੍ਰੋਗਰਾਮ ਹੈਗਾ ਉਹ ਵੀ ਇੱਕ ਸਪੈਸ਼ਲ ਪ੍ਰੋਗਰਾਮ ਅਸੀਂ ਬ੍ਰੌਡਕਾਸਟ ਕਰਾਂਗੇ। ਨੋਰਮਲੀ ਅਸੀਂ ਜਿਹੜਾ ਸੰਡੇ ਦਾ ਪ੍ਰੋਗਰਾਮ 11 ਤੋਂ 12 ਵਜੇ ਤੱਕ ਹੁੰਦਾ, ਪਰ 2 ਤਰੀਕ ਨੂੰ ਜਿਹੜਾ ਸੰਡੇ ਪ੍ਰੋਗਰਾਮ ਹੈਗਾ ਉਹ 11 ਤੋਂ ਲੈ ਕੇ 1 ਵਜੇ ਤੱਕ ਹੋਏਗਾ, 2 ਘੰਟੇ ਦਾ ਉਹ ਪ੍ਰੋਗਰਾਮ ਹੋਏਗਾ, ਦੇਖਣਾ ਨਾ ਭੁੱਲਣਾ। 2 ਘੰਟੇ ਹੋਰ ਕੋਈ ਅਪੁਆਇੰਟਮੈਂਟ ਤੁਸੀਂ ਨਹੀਂ ਬਣਾਉਣੀ, ਉਹਦੇ ਵਿੱਚ ਸਾਡੇ ਕਾਫੀ ਗੈਸਟ ਆਏ ਹੋਣੇ ਆ 1 ਤਰੀਕ ਦੇ ਪ੍ਰੋਗਰਾਮ ਵਿੱਚ, ਉਹਨਾਂ ਨੂੰ ਵੀ ਅਸੀਂ ਔਨਲਾਈਨ ਕਰਾਂਗੇ, ਆਪ ਜੀ ਨਾਲ ਸਮੂਹ ਕਰਾਂਗੇ। ਤੋ ਜਿਹੜਾ ਸੰਡੇ ਦਾ ਪ੍ਰੋਗਰਾਮ ਹੈਗਾ ਉਹ 11 ਵਜੇ ਤੋਂ ਲੈ ਕੇ 1 ਵਜੇ ਤੱਕ ਹੋਊਗਾ ਕੰਟੀਨਿਊ ਪ੍ਰੋਗਰਾਮ, ਤਾਂ ਅਸੀਂ DM ਗਲੋਬਲ ਵਾਲਿਆਂ ਦਾ, ਹੱਕ ਸਾਹਿਬ ਦਾ ਔਰ ਕਾਜ਼ਮੀ ਸਾਹਿਬ ਦਾ ਔਰ ਮਲਿਕ ਸਾਹਿਬ ਦਾ ਬਹੁਤ ਧੰਨਵਾਦ ਕਰਦੇ ਹਾਂ, ਉਹਨਾਂ ਨੂੰ ਸਾਨੂੰ ਸਪੈਸ਼ਲ ਟਾਈਮ ਦਿੱਤਾ 1 ਘੰਟਾ ਹੋਰ, ਤਾਂ ਅਸੀਂ DM ਗਲੋਬਲ ਦੀ ਮੈਨੇਜਮੈਂਟ ਔਰ ਸਟਾਫ ਦਾ ਬਹੁਤ ਧੰਨਵਾਦ ਕਰਦੇ ਹੈਗੇ ਹਾਂ। ਤਾਂ ਇਹ ਦੇਖਣਾ ਨਾ ਭੁੱਲਣਾ 11 ਤੋਂ 1 ਵਜੇ ਤੱਕ ਸੰਡੇ ਦਾ ਪ੍ਰੋਗਰਾਮ 2 ਤਰੀਕ ਨੂੰ। ਸਾਡੇ ਨਾਲ ਨਵੇਂ ਦਰਸ਼ਕ ਸ਼ਾਮਲ ਹੋਏ ਆ, ਸਾਡੇ ਸਾਥੀ ਦੇਵ ਸੁਮਨ, ਸੁਮਨ ਸਾਹਿਬ ਲੋਟਸ ਟੀ ਵੀ 'ਤੇ ਅੱਜ ਖਾਸ ਪ੍ਰੋਗਰਾਮ ਵਿੱਚ ਆਪਦਾ ਸਵਾਗਤ ਹੈ, ਸਾਡੇ ਲੋਟਸ ਟੀ ਵੀ ਦਰਸ਼ਕਾਂ ਨੂੰ ਅੱਜ ਦੇ ਦਿਨ 'ਤੇ ਤੁਸੀਂ ਕੀ ਸੁਨੇਹਾ ਦੇਣਾ ਚਾਹੋਗੇ? ਥੈਂਕ ਯੂ ਬਿਰਦੀ ਸਾਹਿਬ। ਸਭ ਤੋਂ ਪਹਿਲਾਂ ਤਾਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਉਹ ਗਲੋਬਲ DVM ਗਲੋਬਲ ਦੇ ਮਾਧਿਅਮ ਤੋਂ ਦੇਖ ਰਹੇ ਸਾਰੇ ਦਰਸ਼ਕ ਜੋ ਲੋਟਸ ਟੀ ਵੀ ਦੇਖ ਰਹੇ ਨੇ ਉਹਨਾਂ ਨੂੰ ਸਾਰਿਆਂ ਨੂੰ ਪਿਆਰ ਭਰੀ ਨਮੋ ਬੁੱਧਾ ਜੈ ਭੀਮ ਅਤੇ ਉਹਨਾਂ ਦਾ ਵੈਲਕਮ ਹੈ। ਅਤੇ ਜਿਸ ਤਰ੍ਹਾਂ ਤੁਹਾਡਾ ਪ੍ਰੋਗਰਾਮ ਪਹਿਲਾਂ ਹਾਫ ਵਧੀਆ ਚੱਲ ਰਿਹਾ, ਹੁਣ ਵੀ ਮਤਲਬ ਪ੍ਰੋਗਰਾਮ ਸੋਹਣਾ ਚੱਲ ਰਿਹਾ, ਅਤੇ ਜਿਸ ਤਰ੍ਹਾਂ ਕਿ ਮੈਂ ਆਪਣੇ ਦਰਸ਼ਕਾਂ ਦੇ ਨਾਲ ਇਹ ਸਾਂਝੀ ਕਰਨਾ ਚਾਹਾਂਗਾ ਕਿ ਜੋ ਅਪ੍ਰੈਲ ਦਾ ਮਹੀਨਾ ਆ ਅਤੇ ਉਹ ਸਾਡੇ ਸਾਰੇ ਬਹੁਜਨ ਸਮਾਜ ਵਾਸਤੇ ਬਹੁਤ ਹੀ ਇੰਪੋਰਟੈਂਟ ਔਰ ਮਹੱਤਵਪੂਰਨ ਮਹੀਨਾ ਹੈ, ਅਤੇ ਆਪਾਂ 1 ਤਰੀਕ ਤੋਂ ਜਿਹੜੀਆਂ ਆਪਾਂ ਤਿਆਰੀਆਂ ਕਰ ਲਈਆਂ ਅਤੇ ਉਹ ਜਿਹੜਾ ਕਿ ਆਪਣਾ ਲੋਟਸ ਟੀ ਵੀ ਦੀ ਐਨੀਵਰਸਰੀ ਵੀ 1 ਅਪ੍ਰੈਲ ਨੂੰ ਆ ਰਹੀ ਹੈ, ਅਤੇ ਉਹ ਅਪ੍ਰੈਲ ਦੇ ਜਿਹੜੀਆਂ ਵਰਸੀ ਜਾਂ ਆਪਣੇ ਐਨੀਵਰਸਰੀ 'ਤੇ ਜੋ ਸਪੈਸ਼ਲ ਪ੍ਰੋਗਰਾਮ ਇਹ ਤੋਂ ਪਹਿਲਾਂ ਸਾਡੇ ਕੌਲ ਸਾਹਿਬ ਸਾਰਾ ਦੱਸ ਕੇ ਗਏ ਹਨ ਅਤੇ ਉਹ ਬੜੀ ਧੂਮਧਾਮ ਦੇ ਨਾਲ ਮਨਾਇਆ ਜਾ ਰਿਹਾ। ਸਾਰਿਆਂ ਨੂੰ ਬੇਨਤੀ ਹੈ ਕਿ ਨਿਮਰਤਾ ਸਾਹਿਬ ਆਵੋ ਅਤੇ ਉਹ ਜਿਹੜੀਆਂ ਖੁਸ਼ੀਆਂ ਦੇ ਵਿੱਚ ਤੁਸੀਂ ਸ਼ਾਮਿਲ ਹੋਵੋ, ਅਤੇ ਤੁਹਾਡੀ ਸਾਰਿਆਂ ਦੀ ਜ਼ਰੂਰਤ ਹੈ। ਅਗਰ ਇਹ ਲੋਟਸ ਟੀ ਵੀ ਚੱਲ ਰਿਹਾ ਆ ਇਹ ਤੁਹਾਡੇ ਸਾਰਿਆਂ ਦੇ ਸਹਿਯੋਗ ਦੇ ਨਾਲ ਚੱਲ ਰਿਹਾ ਅਤੇ ਤੁਹਾਡੇ ਸਹਿਯੋਗ ਦੀ ਹਮੇਸ਼ਾ ਜ਼ਰੂਰਤ ਹੈ, ਕਿਉਂਕਿ ਇਹ ਵੀ ਇੱਕ ਸੇਵਾ ਆ। ਕਿਉਂਕਿ ਜਿਸ ਤਰ੍ਹਾਂ ਕਹਿੰਦੇ ਆ ਕਿ ਇੱਕ ਸੇਵਾ ਜਿਹੜੀ ਆ ਇਹ ਜਿੱਦਾਂ ਅਖਬਾਰ ਦੀ ਸੇਵਾ, ਰੇਡੀਓ ਦੀ ਸੇਵਾ, ਇਹ ਜੋ ਲੋਟਸ ਟੀ ਵੀ ਦੀ ਸੇਵਾ ਜੋ ਘਰ ਘਰ ਮੈਸੇਜ ਉਹ ਬਾਬਾ ਸਾਹਿਬ ਦਾ ਆਪਾਂ ਪਹੁੰਚਾ ਰਹੇ ਹਾਂ ਲੋਕਾਂ ਨੂੰ, ਆਪਾਂ ਸਾਰੇ ਸਾਡੇ ਦਰਸ਼ਕ ਜੋ ਸਾਡਾ ਬਹੁਜਨ ਸਮਾਜ ਆ ਉਹਨਾਂ ਨੂੰ ਆਪਾਂ ਅਵੇਅਰ ਕਰ ਰਹੇ ਹਾਂ, ਤਾਂ ਇਹਦੇ ਲਈ ਤੁਹਾਡੇ ਸਾਰਿਆਂ ਦਾ ਸਹਿਯੋਗ ਹੈ। ਮੈਂ ਬੇਨਤੀ ਕਰੂੰਗਾ ਕਿ ਉਸ ਪ੍ਰੋਗਰਾਮ ਨੂੰ ਆ ਕੇ ਤੁਸੀਂ ਉਹਨੂੰ ਸਕਸੈਸਫੁਲ ਬਣਾਵੋ, ਅਤੇ ਨਾਲ ਹੀ ਜੋ 14 ਅਪ੍ਰੈਲ ਦਾ ਪ੍ਰੋਗਰਾਮ ਹੈ ਅੱਜ ਦੇ ਤੋਂ ਹੀ ਤੁਸੀਂ ਮਤਲਬ ਤਿਆਰੀਆਂ ਕਰਨੀਆਂ ਸ਼ੁਰੂ ਕਰ ਦਿਓ, ਆਪਣੇ ਰਿਸ਼ਤੇਦਾਰਾਂ ਨੂੰ, ਦੋਸਤਾਂ ਮਿੱਤਰਾਂ ਨੂੰ, ਆਪਣੇ ਸਾਰੇ ਪਰਿਵਾਰਾਂ ਨੂੰ ਜਿਹੜੀਆਂ ਡੇਟਾਂ ਆ ਉਹਦੇ ਵਿੱਚ ਦੇਖ ਲਿਓ ਕਿ 14 ਅਪ੍ਰੈਲ ਦਾ ਜੋ ਦਿਨ ਹੈ ਉਹ ਸਾਨੂੰ ਕਦੇ ਦੀ ਵੀ ਨਹੀਂ ਭੁੱਲਣਾ ਚਾਹੀਦਾ। ਅਗਰ 14 ਅਪ੍ਰੈਲ ਦਾ ਉਹ ਜੋ ਬਾਬਾ ਸਾਹਿਬ ਸਾਡੇ ਜੋ ਮਹਾਨ ਸ਼ਖਸੀਅਤ ਉਹ ਸਾਡੇ ਸੰਸਾਰ ਦੇ ਵਿੱਚ ਸਾਡੇ ਨਾਂ ਆਉਂਦੇ, ਅਤੇ ਸ਼ਾਇਦ ਹੀ ਅਸੀਂ ਜੋ ਅੱਜ ਆ ਲੋਟਸ ਟੀ ਵੀ ਆ ਅਸੀਂ ਤਾਈਆਂ ਲਾ ਕੇ ਬੜੇ ਅੱਛੇ ਕੰਟਰੀ ਦੇ ਵਿੱਚ ਬੈਠੇ, ਅੱਛਾ ਖਾਣਾ ਖਾ ਰਹੇ ਹਾਂ, ਅੱਛੇ ਕੱਪੜੇ ਪਹਿਨ ਰਹੇ ਹਾਂ, ਅੱਛੇ ਘਰਾਂ ਦੇ ਵਿੱਚ ਰਹਿ ਰਹੇ ਹਾਂ, ਅਤੇ ਉਹਨਾਂ ਦੀ ਬਦੌਲਤ ਹੀ ਰਹਿ ਰਹੇ ਹਾਂ। ਅਤੇ ਉਹ ਜੋ ਖਾਸ ਪ੍ਰੋਗਰਾਮ ਆ 14 ਤਰੀਕ ਨੂੰ 14 ਅਪ੍ਰੈਲ ਨੂੰ ਬੁੱਧ ਵਿਹਾਰ ਦੇ ਵਿੱਚ ਬਾਬਾ ਸਾਹਿਬ ਦੀ ਜੋ ਪ੍ਰਤਿਮਾ ਆ ਉਹਦੇ ਉੱਤੇ ਹਾਰ ਚੜਾਏ ਫੁੱਲ ਚੜਾਏ ਜਾਣਗੇ, ਅਤੇ 16 ਤਰੀਕ ਨੂੰ ਪ੍ਰੋਗਰਾਮ ਜੋ ਹੈ ਉਹ ਗੁਰੂ ਰਵਿਦਾਸ ਕਮਿਊਨਿਟੀ ਸੈਂਟਰ ਡੱਡਲੀ ਰੋਡ ਵਿਖੇ ਮਨਾਇਆ ਜਾ ਰਿਹਾ 12 ਤੋਂ 6 ਵਜੇ ਤੱਕ, ਜੋ ਕਿ ਗੁਰੂ ਰਵਿਦਾਸ ਗੁਰਦੁਆਰਾ ਟੈਂਪਲ ਦੇ ਸਾਹਮਣੇ ਬਿਲਕੁਲ ਹਾਲ ਆ ਉਹਦੇ ਵਿੱਚ। ਅਤੇ ਉਹਦੇ ਵਿੱਚ ਖਾਸ ਕਰਕੇ ਜੋ ਇੰਡੀਆ ਤੋਂ ਜੋ ਡਾਕਟਰ ਇੰਦੂ ਚੌਧਰੀ ਜੀ ਮੁੱਖ ਮਹਿਮਾਨ ਵਜੋਂ ਆ ਰਹੇ ਨੇ, ਅਤੇ ਬੜੇ ਹੀ ਸੁਚੱਜੇ ਔਰ ਬੜੇ ਹੀ ਐਕਟਿਵ ਰੋਲ ਅਦਾ ਕਰ ਰਹੇ ਨੇ ਆਪਣੇ ਬਹੁਜਨ ਸਮਾਜ ਨੂੰ ਅਵੇਅਰ ਕਰਨ ਵਾਸਤੇ। ਅਤੇ ਉਹ ਆਪਾਂ ਨੂੰ ਬਾਬਾ ਸਾਹਿਬ ਦੇ ਉਹ ਤਥਾਗਤ ਬੁੱਧ ਦੇ ਧੰਮ ਦੇ ਉੱਪਰ
ਆਪਾਂ ਉਹਨਾਂ ਦੇ ਮਿਸ਼ਨ ਦੇ ਉੱਪਰ ਉਹਨਾਂ ਦੇ ਧੰਮ ਦੇ ਉੱਪਰ ਚਾਨਣਾ ਪਾਉਣਗੇ। ਅਤੇ ਔਰ ਸਭ ਤੋਂ ਜ਼ਿਆਦਾ ਜਿਹੜੀ ਮੈਂ ਇੰਪੋਰਟੈਂਟ ਗੱਲ ਆ ਕਿ ਇੰਡੀਆ ਦੇ ਵਿੱਚ ਸਪੈਸ਼ਲੀ ਜੋ ਯੂਪੀ ਦੇ ਵਿੱਚ ਜੋ ਇਲੈਕਸ਼ਨ ਹੋ ਕੇ ਹਟੇ ਨੇ ਅਤੇ ਉਹਦੇ 'ਤੇ ਉਹਨਾਂ ਦੇ ਮੌਜੂਦਾ ਹਾਲਾਤ ਜੋ ਹਨ ਯੂਪੀ ਦੇ ਉਹ ਸਾਰੇ ਭਾਰਤ ਦੇ ਅਤੇ ਉਹਨਾਂ ਦੇ ਉੱਪਰ ਆਪਾਂ ਨੂੰ ਜਾਣੂ ਕਰਾਉਣਗੇ। ਅਤੇ ਉਹ ਉਸ ਦਿਨ ਨੂੰ 16 ਤਰੀਕ ਨੂੰ ਤੁਸੀਂ ਐਤਵਾਰ ਦਿਨ ਨੂੰ 16 ਅਪ੍ਰੈਲ ਐਤਵਾਰ ਨੂੰ ਨਹੀਂ ਭੁੱਲਣਾ ਅਤੇ ਉੱਥੇ ਜ਼ਰੂਰ ਤੁਸੀਂ ਆਵੋ ਅਤੇ ਉਹਨਾਂ ਦਾ ਪ੍ਰੋਗਰਾਮ। ਤੁਸੀਂ 14 ਅਪ੍ਰੈਲ ਦੇ ਪ੍ਰੋਗਰਾਮ ਦੀ ਜਾਣਕਾਰੀ ਦਿੱਤੀ। ਪਿਆਰੇ ਦਰਸ਼ਕੋ, ਜਿਸ ਤਰ੍ਹਾਂ ਕਿ ਤੁਸੀਂ ਬੜੀ ਬੇਸਬਰੀ ਨਾਲ ਪ੍ਰੇਮ ਚਮਕੀਲਾ ਜੀ ਉਹਨਾਂ ਦੇ ਸਾਥੀਆਂ ਦਾ ਇੰਤਜ਼ਾਰ ਕਰ ਰਹੇ ਹੈਗੇ ਆ, ਪਹਿਲਾਂ ਉਹਨਾਂ ਨੇ ਬਾਬਾ ਸਾਹਿਬ ਦੇ ਮਿਸ਼ਨ 'ਤੇ ਗੀਤ ਗਾਇਆ ਸੀ, ਮੈਂ ਫਿਰ ਰਿਕੁਐਸਟ ਕਰੂੰਗਾ ਇੱਕ ਗੀਤ, ਕਿਉਂਕਿ ਟਾਈਮ ਸਾਡੇ ਕੋਲ ਥੋੜ੍ਹਾ ਹੀ ਆ, ਇੱਕ ਗੀਤ ਕਮ ਸੇ ਕਮ ਤੁਸੀਂ ਹੋਰ ਸਾਡੇ ਲੋਟਸ ਟੀਵੀ ਦੇ ਦਰਸ਼ਕਾਂ ਦੇ ਸਮੂਹ ਕਰੋ। ਸੋ ਮੈਂ ਰਿਕੁਐਸਟ ਕਰਦਾ ਪ੍ਰੇਮ ਚਮਕੀਲਾ ਜੀ, ਉਹਨਾਂ ਦੇ ਸਾਥੀ ਦੀਸ਼ ਦਾਦਰਾ ਜੀ, ਸ਼ਾਮ ਲਾਲ ਜੀ ਔਰ ਵਿਜੇ ਗੋਪਾਲ ਜੀ ਨੂੰ ਪਲੀਜ਼। ਧੰਨਵਾਦ ਜੀ ਤੁਹਾਡਾ, ਧੰਨਵਾਦ, ਥੈਂਕ ਯੂ ਜੀ। ਹੁਕਮ ਹੋਇਆ ਸੰਵਿਧਾਨ ਦੇਸ਼ ਦਾ ਲਿਖ ਕੇ ਨਵਾਂ ਹੀ ਰੰਗ ਲਿਆ ਦਿੱਤਾ, ਭੀਮ ਜੀ ਤੇਰੀ ਕਲਮ ਨੇ ਸੁੱਤਾ ਜੱਗ ਜਗਾ ਦਿੱਤਾ, ਭੀਮ ਜੀ ਤੇਰੀ ਕਲਮ ਨੇ ਸੁੱਤਾ ਜੱਗ ਜਗਾ ਦਿੱਤਾ। ਚੱਕੀ ਝੂਠ ਦੀ ਹਰ ਥਾਂ ਤੇ ਪਈ ਘੁੰਮ ਘੁੰਮ ਚੱਲਦੀ ਸੀ, ਪਲ ਪਲ ਤੇ ਬਈ ਕੌਮ ਤਸੀ ਹੈ ਥਾ ਥਾ ਚੜਦੀ ਸੀ, ਸੋਚ ਤੇਰੀ ਨੇ ਸਾਨੂੰ ਵਧੀਆ ਸਬਕ ਸਿਖਾ ਦਿੱਤਾ, ਭੀਮ ਜੀ ਤੇਰੀ ਕਲਮ ਨੇ ਸੁੱਤਾ ਜੱਗ ਜਗਾ ਦਿੱਤਾ, ਭੀਮ ਜੀ ਤੇਰੀ ਕਲਮ ਨੇ ਸੁੱਤਾ ਜੱਗ ਜਗਾ ਦਿੱਤਾ। ਹੱਕ ਲੈ ਕੇ ਦੇ ਗਏ ਉਹ ਲਾ ਕੇ ਤੂੰ ਹਿਸਾਬਾਂ ਨੂੰ, ਨਾਲ ਅਣਖ ਦੇ ਜੀਣਾ ਸਾਨੂੰ ਸਬਕ ਸਿਖਾ ਦਿੱਤਾ, ਭੀਮ ਜੀ ਤੇਰੀ ਕਲਮ ਨੇ ਸੁੱਤਾ ਜੱਗ ਜਗਾ ਦਿੱਤਾ, ਭੀਮ ਜੀ ਤੇਰੀ ਕਲਮ ਨੇ ਸੁੱਤਾ ਜੱਗ ਜਗਾ ਦਿੱਤਾ। ਸਾਡੇ ਚੀਫ ਮਿਨਿਸਟਰ ਇੱਥੇ ਕੋਈ ਬਣਾਉਂਦਾ ਨਾ, ਭਾਰਤ ਦੇ ਝੰਡੇ ਵਿੱਚ ਥੰਮ ਚੱਕਰ ਲਗਾ ਦਿੱਤਾ, ਭੀਮ ਜੀ ਤੇਰੀ ਕਲਮ ਨੇ ਸੁੱਤਾ ਜੱਗ ਜਗਾ ਦਿੱਤਾ, ਭੀਮ ਜੀ ਤੇਰੀ ਕਲਮ ਨੇ ਸੁੱਤਾ ਜੱਗ ਜਗਾ ਦਿੱਤਾ। ਪੈਦਾ ਕੀਤਾ ਕਦੇ ਜ਼ੁਲਮ ਨਹੀਂ ਸਹਿਣਾ ਏ, ਪਿੰਡ ਮਠੰਡੇ ਮੈਂ ਵੀ ਬਣ ਗਿਆ ਏ ਪਾ ਦਿੱਤਾ, ਭੀਮ ਜੀ ਤੇਰੀ ਕਲਮ ਨੇ ਸੁੱਤਾ ਜੱਗ ਜਗਾ ਦਿੱਤਾ, ਭੀਮ ਜੀ ਤੇਰੀ ਕਲਮ ਨੇ ਸੁੱਤਾ ਜੱਗ ਜਗਾ ਦਿੱਤਾ। ਭੀਮ ਜੀ ਤੇਰੀ ਕਲਮ ਨੇ ਸੁੱਤਾ ਜੱਗ ਜਗਾ ਦਿੱਤਾ, ਭੀਮ ਜੀ ਤੇਰੀ ਕਲਮ ਨੇ ਸੁੱਤਾ ਜੱਗ ਜਗਾ ਦਿੱਤਾ, ਭੀਮ ਜੀ ਤੇਰੀ ਕਲਮ ਨੇ ਸੁੱਤਾ ਜੱਗ ਜਗਾ ਦਿੱਤਾ। ਹੁਣ ਸਾਰੀਆਂ ਕਸਰਾਂ ਕੱਢ ਦਿਓ, ਇੱਕ ਵਾਰ ਤਾਂ ਦੁਨੀਆ ਯਾਦ ਕਰੇ ਕੋਈ ਐਸਾ ਝੰਡਾ ਗੱਡ। ਪ੍ਰੇਮ ਚਮਕੀਲਾ ਜੀ ਉਹਨਾਂ ਦੇ ਸਾਥੀ, ਬਹੁਤ ਤੁਹਾਡਾ ਚਮਕੀਲਾ ਸਾਹਿਬ ਦੀਸ਼ ਜੀ, ਵਿਜੇ ਜੀ ਔਰ ਸ਼ਾਮ ਲਾਲ ਜੀ, ਬਹੁਤ ਬਹੁਤ ਧੰਨਵਾਦ, ਤੁਸੀਂ ਟਾਈਮ ਕੱਢਿਆ।
ਪਿਆਰੇ ਦਰਸ਼ਕੋ, ਸਾਡਾ ਕਲੋਕ ਕਾਊਂਟਡਾਊਨ ਸ਼ੁਰੂ ਹੋ ਗਈ ਹੈਗੀ ਹੈ, ਰਿਵਰਸ ਕਾਊਂਟਿੰਗ ਸ਼ੁਰੂ ਹੋ ਗਈ ਹੈ। ਪਿਆਰੇ ਸਾਥੀਓ, ਨਾਰਵੇ ਤੋਂ ਸਾਡੇ ਸਾਥੀ ਬੀ ਡੀ ਸੁੰਦਰ ਸਾਹਿਬ ਫੋਨ ਕਰਦੇ ਹੈ, ਵਧਾਈਆਂ ਦੇ ਰਹੇ ਹੈਗੇ ਆ, ਸੁਨੇਹਾ ਦੇ ਰਹੇ ਆ, ਖੜ੍ਹੇ ਹੋ ਜਾਓ, ਡਟ ਜਾਓ। ਅਤੇ ਸੁੰਦਰ ਸਾਹਿਬ, ਅਸੀਂ ਡਟੇ ਹਾਂ, ਤੁਹਾਡਾ ਆਸ਼ੀਰਵਾਦ, ਤੁਹਾਡਾ ਸਹਿਯੋਗ ਸਾਡੇ ਨਾਲ ਹਮੇਸ਼ਾ ਹੈ। ਅਤੇ ਉਹਨਾਂ ਸੁਨੇਹਾ ਵੀ 16 ਅਪ੍ਰੈਲ ਤੱਕ ਉਹਨਾਂ ਦਾ ਜੋ ਦਾਨ ਹੈਗਾ ਬਾਬਾ ਸਾਹਿਬ ਦੇ ਜਨਮ ਦਿਨ 'ਤੇ, ਉਹਨਾਂ ਨੇ 1000 ਪਾਉਂਡ ਦਾਨ ਕਮਿਟ ਕੀਤਾ ਆ, ਉਹ ਕਹਿੰਦੇ ਪਹੁੰਚ ਜਾਊਗਾ। ਸੁੰਦਰ ਸਾਹਿਬ, ਬਹੁਤ ਬਹੁਤ ਤੁਹਾਡਾ ਧੰਨਵਾਦ ਹੈਗਾ, ਤੁਹਾਡੇ ਹਰ ਤਰ੍ਹਾਂ ਦਾ ਸਹਿਯੋਗ ਸਾਨੂੰ ਮਿਲ ਰਿਹਾ ਹੈਗਾ। ਮੋਹਨ ਲਾਲ ਜੱਸਲ ਜੀ, ਵਧਾਈਆਂ ਦੇ ਰਹੇ ਹੈਗੇ ਆ ਅੱਜ ਦੇ ਪ੍ਰੋਗਰਾਮ ਦੀਆਂ ਔਰ ਆਉਣ ਵਾਲੇ ਪ੍ਰੋਗਰਾਮ ਦੀਆਂ। ਪਿਆਰੇ ਦਰਸ਼ਕੋ, ਕਿ ਜਿਸ ਤਰ੍ਹਾਂ ਕਿ ਕਾਫੀ ਖੁਸ਼ੀ ਦਾ ਮੌਕਾ ਹੈ, 1 ਅਪ੍ਰੈਲ ਆ ਰਹੀ ਹੈਗੀ ਆ, ਬਾਬਾ ਸਾਹਿਬ ਦਾ ਜੋ ਜਨਮ ਦਿਨ ਦਾ ਮਹੀਨਾ ਆ ਰਿਹਾ। ਇੱਕ ਛੋਟੀ ਜਿਹੀ ਮੈਂ 4 ਲਾਈਨਾਂ ਬੋਲੂੰਗਾ, ਹਾਲਾਂਕਿ ਕਵਿਤਾ ਮੇਰਾ ਵਿਸ਼ਾ ਨਹੀਂ ਹੈਗਾ, ਫਿਰ ਅੱਛੀ ਲੱਗੀ ਆ। ਤਾਜ ਮਹਿਲ ਅਗਰ ਪ੍ਰੇਮ ਕੀ ਨਿਸ਼ਾਨੀ ਹੈ, ਤੋ 14 ਅਪ੍ਰੈਲ ਇੱਕ ਸ਼ੇਰ ਕੀ ਕਹਾਣੀ ਹੈ। ਭੀਮ ਨੇ ਆਖ ਖੋਲ੍ਹੀ, ਹਰ ਕੋਈ ਇਨਸਾਨ ਬਣ ਗਿਆ। ਭੀਮ ਨੇ ਆਖ ਖੋਲ੍ਹੀ, ਹਰ ਕੋਈ ਇਨਸਾਨ ਬਣ ਗਿਆ। ਭੀਮ ਨੇ ਜ਼ੁਬਾਂ ਖੋਲ੍ਹੀ, ਹਰ ਕੋਈ ਤੂਫਾਨ ਬਣ ਗਿਆ। ਭੀਮ ਨੇ ਜ਼ੁਬਾਂ ਖੋਲ੍ਹੀ, ਹਰ ਕੋਈ ਤੂਫਾਨ ਬਣ ਗਿਆ। ਭੀਮ ਨੇ ਕਿਤਾਬ ਖੋਲ੍ਹੀ, ਹਰ ਕੋਈ ਵਿਦਵਾਨ ਬਣ ਗਿਆ। ਭੀਮ ਨੇ ਕਲਮ ਖੋਲ੍ਹੀ, ਔਰ ਇਸ ਦੇਸ਼ ਕਾ ਸੰਵਿਧਾਨ ਬਣ ਗਿਆ। ਇਸ ਸੰਵਿਧਾਨ ਔਰ ਇਸ ਸੰਵਿਧਾਨ ਕੀ ਵਜ੍ਹਾ ਸੇ ਔਰ ਇਸ ਸੰਵਿਧਾਨ ਕੀ ਵਜ੍ਹਾ ਸੇ ਚਾਹੇ ਵੇਚਣੇ ਵਾਲਾ ਅੱਜ ਪ੍ਰਧਾਨ ਮੰਤਰੀ ਬਣ ਗਿਆ। ਬਹੁਤ ਖੂਬ ਜਿਹਨਾਂ ਨੇ ਲਿਖੀ ਹੈ, ਬਹੁਤ ਧੰਨਵਾਦ ਕਰਦੇ ਹਾਂ ਬਾਬਾ ਸਾਹਿਬ ਦੇ 14 ਅਪ੍ਰੈਲ ਦੀ। ਹਰ ਕੋਈ ਆਪਣੀ ਖੁਸ਼ੀ ਪ੍ਰਗਟ ਕਰ ਰਿਹਾ, ਹਰ ਕੋਈ ਕਿਸੇ ਨੂੰ ਚਾਹ ਹੈਗਾ, ਕੋਈ ਲਾਈਨਾਂ ਲਿਖ ਰਿਹਾ, ਕੋਈ ਮੈਸੇਜ ਭੇਜ ਰਿਹਾ, ਕੋਈ ਦਾਨ ਕਰ ਰਿਹਾ। ਇਹਨੂੰ ਕਹਿੰਦੇ ਆ 14 ਅਪ੍ਰੈਲ ਦੀ ਕਿੱਦਾਂ, ਇਹ ਅਪ੍ਰੈਲ ਮਹੀਨੇ ਦੀ ਕਿੱਦਾਂ ਇੰਤਜ਼ਾਰ ਹੋ ਰਿਹਾ। ਸੁਮਨ ਸਾਹਿਬ ਨੇ 1 ਮਿੰਟ ਹੈਗਾ, ਤੁਸੀਂ ਐਂਡ 'ਤੇ ਕੁਛ ਕਹਿਣਾ ਚਾਹੋਗੇ? ਬਿਲਕੁਲ 1 ਮਿੰਟ। ਬਿਲਕੁਲ, ਜੋ ਖੁਸ਼ੀ ਦਾ ਦੇਖੋ, ਇਹ 14 ਅਪ੍ਰੈਲ ਵੈਸੇ ਹੁਣ ਤੋਂ ਹੀ ਸ਼ੁਰੂ ਹੋ ਚੁੱਕੀਆਂ ਤਿਆਰੀਆਂ ਭਾਰਤ ਦੇ ਵਿੱਚ, ਸਾਰੇ ਦੇਸ਼ਾਂ ਦੇ ਵਿੱਚ ਹੋ ਰਹੀਆਂ। ਅਤੇ ਬਾਬਾ ਸਾਹਿਬ ਨੇ ਆਪਾਂ ਨੂੰ ਜੋ ਸਲੋਗਨ ਦਿੱਤਾ ਸੀ, ਐਜੂਕੇਟ ਓਰਗੇਨਾਈਜ ਐਜੀਟੇਟ, ਇੱਥੇ ਓਰਗੇਨਾਈਜ ਦੇ ਉੱਪਰ ਬਹੁਤ ਸੋਹਣਾ ਕਿਸੇ ਸ਼ਾਇਰ ਨੇ ਲਿਖੀਆਂ ਲਾਈਨਾਂ, ਉਹ ਮੈਂ ਆਪਣੇ ਦਰਸ਼ਕਾਂ ਦੇ ਨਾਲ ਸਾਂਝੀ ਕਰਾਂਗਾ। ਅਕੇਲੇ ਹਮ ਬੂੰਦ ਹੈ, ਮਿਲ ਜਾਏ ਤੋ ਸਾਗਰ ਹੈ। ਅਕੇਲੇ ਹਮ ਧਾਗਾ ਹੈ, ਮਿਲ ਜਾਏ ਤੋ ਚਾਦਰ ਹੈ। ਅਕੇਲੇ ਹਮ ਕਾਗਜ਼ ਹੈ, ਮਿਲ ਜਾਏ ਤੋ ਕਿਤਾਬ ਹੈ। ਅਕੇਲੇ ਹਮ ਅਲਫਾਜ਼ ਹੈ, ਮਿਲ ਜਾਏ ਤੋ ਹਮ ਜਵਾਬ ਹੈ। ਅਕੇਲੇ ਹਮ ਪੱਥਰ ਹੈ, ਤੋ ਮਿਲ ਜਾਏ ਤੋ ਇਮਾਰਤ ਹੈ। ਅਕੇਲੇ ਹਮ ਦੁਆ ਹੈ, ਮਿਲ ਜਾਏ ਤੋ ਹਮ ਇਬਾਦਤ ਹੈ। ਅਤੇ ਇਹ ਜਿਹੜਾ ਸਾਨੂੰ ਬਾਬਾ ਸਾਹਿਬ ਨੇ ਦਿੱਤਾ ਕਿ ਸਾਨੂੰ ਇਕੱਠੇ ਹੋਣ ਦੀ ਜ਼ਰੂਰਤ ਹੈ, ਇਕੱਠੇ ਹੋ ਕੇ ਆਪਾਂ ਨੂੰ ਮਤਲਬ ਆਪਣਾ ਜੋ ਆਪਣੇ ਰਾਈਟ ਹੈ ਉਹਨਾਂ ਵਾਸਤੇ ਆਪਾਂ ਨੂੰ ਸੰਘਰਸ਼ ਕਰਨ ਦੀ ਜ਼ਰੂਰਤ ਹੈ। ਅਤੇ ਇਹ ਦੇਖੋ, ਇਹ ਇਕੱਲਾ ਕੁਛ ਵੀ ਨਹੀਂ ਕਰ ਸਕਦਾ, ਸਾਰੇ ਬਹੁਜਨ ਸਮਾਜ ਨੂੰ ਅਗਰ ਇਕੱਠਾ ਹੋ ਜਾਵੇ ਤਾਂ ਇਹ ਜਿਹੜਾ ਸੰਵਿਧਾਨ ਆ ਸਾਡਾ ਆਪਣਾ ਬਹੁਜਨ ਸਮਾਜ ਦਾ ਪ੍ਰਧਾਨ ਮੰਤਰੀ। ਬਿਲਕੁਲ, ਤੁਸੀਂ ਸਹੀ ਕਿਹਾ ਸੁਮਨ ਸਾਹਿਬ, ਬਹੁਤ ਬਹੁਤ ਤੁਹਾਡਾ ਧੰਨਵਾਦ। ਅੰਤ 'ਤੇ ਸਾਡੇ ਕੁਛ ਹੋਰ ਵੈਲ ਵਿਸ਼ਰਸ ਦੇ, ਸਾਡੇ ਸਾਥੀ, ਸਾਡੇ ਸਪੋਰਟਰ, ਸਾਡੇ ਮੈਂਬਰਸ ਦੇ ਫੋਨ ਆਏ ਹੈਗੇ ਆ। ਸ਼ਾਦੀ ਸੱਲਨ ਜੀ ਫੋਨ ਕਰਦੇ ਹੈ ਆ, ਔਰ ਪ੍ਰੇਮ ਚਮਕੀਲਾ, ਉਹਨਾਂ ਦੇ ਸਾਥੀਆਂ ਦਾ ਬਹੁਤ ਧੰਨਵਾਦ ਕਰਦੇ ਆ, ਬਹੁਤ ਅੱਛੇ ਉਹਨਾਂ ਨੇ ਮਿਸ਼ਨਰੀ ਗੀਤ ਪੇਸ਼ ਕੀਤੇ। ਸਾਡੇ ਸਿੰਗਰ ਸਾਥੀ ਦੀਵਾਨ ਮਹਿੰਦਰਾ ਜੀ ਗੀਤ ਪਸੰਦ ਕਰਦੇ ਹੈਗੇ ਆ, ਗੁੱਡ ਵਿਸ਼ਿਸ਼ ਭੇਜਦੇ ਹੈਗੇ ਆ। ਅਸੀਂ ਸ਼ਾਦੀ ਸੱਲਨ ਜੀ ਦਾ ਔਰ ਦੀਵਾਨ ਮਹਿੰਦਰਾ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹੈ। ਪਿਆਰੇ ਦਰਸ਼ਕੋ, ਅੱਜ ਦਾ ਪ੍ਰੋਗਰਾਮ ਬਸ ਕੁਛ ਸੈਕਿੰਡ ਹੀ ਬਾਕੀ ਰਹਿ ਗਿਆ ਹੈਗਾ। ਬਹੁਤ ਚਾਅ ਹੈਗਾ, ਤੁਸੀਂ ਅੱਜ ਚਾਅ ਸਾਡਾ ਦੇਖ ਹੀ ਲਿਆ, ਲੋਟਸ ਟੀਵੀ ਦੇ ਸਾਡੇ ਸਾਥੀ ਸਪੈਸ਼ਲੀ ਪ੍ਰੇਮ ਚਮਕੀਲਾ ਜੀ ਉਹਨਾਂ ਦੇ ਸਾਥੀ ਟਾਈਮ ਕੱਢ ਕੇ ਆਏ ਹੈਗੇ ਆ। ਇਹ ਸਾਰੇ ਅਪ੍ਰੈਲ ਮਹੀਨੇ ਦੀਆਂ ਤਿਆਰੀਆਂ ਹੈਗੀਆਂ, 2 ਮਹੀਨੇ ਆਪਾਂ ਇੱਦਾਂ ਹੀ ਚੱਲਣਾ, ਸਾਰਾ ਅਪ੍ਰੈਲ ਇੱਦਾਂ ਚੱਲਣਾ, ਫਿਰ ਅਸੀਂ ਬੁੱਧ ਧੰਮ ਸੰਘ ਦੀ ਸ਼ਰਨ ਵਿੱਚ ਆ ਜਾਣਾ, ਮਈ ਦਾ ਵਿਸਾਖ ਡੇ ਤੋਂ ਸ਼ੁਰੂ ਹੋ ਜਾਣਾ ਹੈਗਾ। ਤਾਂ ਇਸ ਤਰ੍ਹਾਂ ਰੌਣਕਾਂ ਨੂੰ ਆਪਾਂ ਵਧਾਉਂਦੇ ਰਹਿਣਾ। ਅਸੀਂ ਬੁੱਧ ਧੰਮ ਸੰਘ ਦੀ ਅਨੁਕੰਪਾ ਨਾਲ ਸਾਰਿਆਂ ਦੀ ਗੁੱਡ ਵਿਸ਼ਿਸ਼ ਕਰਦੇ ਹਾਂ, ਸਾਰੇ ਮਨੋਕਾਮਨਾ ਕਰਦੇ ਹਾਂ, ਸੁਖੀ ਰਹਿਣ, ਤੰਦਰੁਸਤੀ ਰਹਿਣ, ਸਾਰੀ ਅੱਛੀ ਸਿਹਤ ਬਣੀ ਰਹੇ। ਇਸ ਦੇ ਨਾਲ ਹੀ ਅੱਜ ਦਾ ਜੋ ਪ੍ਰੋਗਰਾਮ ਹੈਗਾ, ਅਸੀਂ ਕਮ ਕਸ਼ਮਾ ਚਾਹੁੰਦੇ ਹਾਂ, ਟਾਈਮ ਖਤਮ ਹੋ ਗਿਆ। ਅੰਤ ਦੇ ਵਿੱਚ ਸਾਰਿਆਂ ਨੂੰ ਨਮੋ ਬੁੱਧਾ, ਜੈ ਭੀਮ।